इंतजार ही चंगी लगती माड़ी लगती कोई कमी पेशी लगती है कमेंट भी कर सकते हो कोई पैसा नहीं लगता सो मेरी जान अगली कारवाई फिर तुम दस कर जुड़े सा करते रहेंगे कमाल मेरी जान ਤੁਸੀਂ ਕਿਉਂਕਿ ਅੱਜ ਬੜਾ ਬੋਲਦਾ ਪਿਆ ਵਾ ਬੋਲਦਾ ਮੈਂ ਤਾਂ ਪਿਆ ਕਿਉਂਕਿ ਮੈਂ ਘਰੋਂ ਪਰੋਣੇ ਵੀ ਗਿਆ ਵਾ ਸੋਰੀ ਜਾਨ ਆ ਜਾਓ ਫਿਰ ਬਈ ਮੱਠੀ ਮੱਠੀ ਬੜਾ ਹੀ ਸ਼ਕੀਨ ਮੁੰਡਾ ਕੇਲੇ ਦਾ ਤੇਰਾ ਭੜਾ ਜਦੋਂ ਸਾਲਾ ਤੂੰ ਮੇਰੇ ਜਦੋਂ ਤੂੰ ਮੇਰੇ ਕਾਬੂ ਦਾ ਕੇਲਾ ਜੀ ਆਉਂਦਾ ਸੇਵਾ ਨਾਲ ਮੈਨੂੰ ਪੜਦਾ ਨਹੀਂ ਤੁਸੀਂ ਮੈਂ ਰੱਖ ਕੇ ਬੈਠਾ ਲੈ ਵੀ ਮਿੱਤਰ ਪਹੁੰਚ ਗਿਆ ਯਾਰਣੀ ਜਿਮ ਕੋ ਟਾਈਮ ਹੋ ਗਿਆ ਜੇ ਮੇਰੀ ਜਾਨ 9:52 ਵੇਨੇ ਭੜਾ ਜਿਮ ਲਾਇ ਕਿੰਨੇ ਟਾਈਮ ਤੱਕ ਨਿਕਲਦੇ ਇੱਥੋਂ ਬਸ ਹੁਣ 10 ਮਿੰਟ ਪ੍ਰੀ ਵਰਕਆਊਟ रात भी पै जूगी ना बीलाली दुकान ते कोई चक्कर नहीं मेरी जान लो भी सजियो वर्कआउट अपना कर लिया ओके वर्कआउट अपना है बैक का बाई का पूरा एक घंटा जो वर्कआउट खत्म किया बैक के 4 सैट बाई के 3 सैट फोर आर्म का 1 सैट नाल पेट के 2 सैट तो नाल मारे आप एंड के डंडा के 2 सैट 25-25 है ना तो 10 मिनट आप साइकिल चलाया ही आद्या कि हम सजनों वाह नहीं जी है सही गल दसा तुम ओके रिपोर्ट होगा काम मैं पंपिंग पुंपिंग सारी ओके रिपोर्ट है चलिए हूँ आप बैल्ट फट ला अपनी मैं भी मित्र जमा ओके जमा हूँ शामा तक बिल्कुल वेले जिम की ना टेंशन जी रही जी आप ना लाइए मैं हम रूटीन ही सवेर दी दोपहर की कर देनी है ही शामा कि ना कि बैठे ही हथों उठ के जी नहीं करता है ना तो फिर वर्कआउट छुट जाता इस करके आप वर्कआउट का जो प्लैन है वो चेंज करके सवेर का करता अज तो गुरुआ मैं ना नाड़ा नूड़ा कानू गल है बहुत मजा आया पूरे एक घंटे एक्सरसाइज खत्म की लालो साहब रेस्ट घट ली है किदा अच्छा ठीक है 5 मिनट ने मेरे साइकिल नहीं चलाया मैं 11 मिनट चलाया 10-11 मिनट ये मेरे तो मगरों लगा चला चलिए डराते रहते जो मैं हो गया काम कित जिदन मनिंदर लैन नहीं जाना ही उदर ना रूबी कौन से साफ कराउंड है अपने सब स्टेशन से कित पॉइंट जगता रहा जरा एक जो लैन अं एक हो लेट गए सल्फ मारे तो उन्हें सल्फा चुकया ਸਾਰੀਆਂ ਗੱਲਾਂ ਆਈਆਂ ਪਈਆਂ ਘਰ ਤੇ ਗਾੜੀ ਲੰਘ ਜਾਂਦਾ ਮੈਂ ਮਿੱਤਰਾ
यार ना नहाई तो ही कर लीजिए तो कपड़े अपने रेडी जे नाल पावे हुडी कल ही मैं नवी लैके आया हैगी तो सिंपल जी है पर बड़ी सोहनी है ओनली 5000 दी ते पर बड़ी सोबर जी लगी मैनू कल नाल एक पेंट लैके आया मैं लुवाइस की है तो नाल पावे शूज़ ब्लैक तो फिर चलते हैं शहर में हुई है रेडी मिनटों मिनट नाल खिंचांगे दो चार फोटो एक अद्धी बनावांगे स्नैपचैट तो ही लगे ना व्लॉग तेरा कल होना पर स्नैपचैट अज ही पै जानी सो मेरी जान स्नैपचैट से फॉलो करके रखो जिहड़ी चीज़ें तुहानू उत्थे वेखण मिल जाणियां ना वह व्लॉग च नहीं होणियां सही गल दसां ते उत्थे भी फॉलो करके रखो मेरी जान मैं भी मित्रा यार होणी ते हो गए जे रेडी मैनू कल परसों मैं ना एक व्लॉग शॉट पाया ही तो मैं काफ़ी वीरां दे मैसेज आए कि तेनू वीरे एम साइज किदां आ जांदा जाण मेरी जिहड़े ब्रांड कपड़े होंदे ना मैं वीरे मन च वी इह डाउट हुंदा सी चल मैं ते हुण जे पाउण लगा हाँ महीना डेढ़ महीना आया मैनू पहलां कदी कदी कुछ चीज़ लैके पा ली दी ही ब्रांड कपड़े का अपन जो रियल साइज हों ना वो फर्क हों हम आप फस्ट कॉपी लेंगे वह तो मैं एक्सल ज डबल एक्सल भी आ जाता तो ब्रांड का मैं वो तो एल सैज है ना कुछ ब्रांड है उन्होंने मैं एक्सल आता नहीं तो एम तो एल सैज ही आ जाता ये फर्क हों जान मेरी असल प्रॉपर होंगी ना अपने कह लिए मेजरमेंट पूरी ओके रिपोर्ट वाली होंगी है सो आप हो गए जी रेडी मेरी जान तो हरमन तक कछे तुरे फिर सहन ਪਾ ਭਰਾਵਾ ਛੇਤੀ ਕੱਪੜੇ ਚੱਲੀਏ ਟਾਈਮ ਬੜਾ ਹੋ ਗਿਆ ਚੱਲ ਕਿੰਨਾ ਕੁ ਤਿਆਰ ਹੋਣਾ ਹੋਰ ਹੈਂ ਉਹ ਲੈ ਬਈ ਮਿੱਤਰਾ ਰਾਣੀ ਨੂੰ ਵੀਲ ਪਵਾ ਕੇ ਲਈਏ ਧੰਨੋ ਇਹਦਾ ਨਾਂ ਧੰਨੋ ਰੱਖ ਦੇਣਾ ਮੈਂ ਧੰਨੋ ਝੁਰ ਕੋ ਰੱਖੀਏ ਨਹੀਂ ਲੈ ਨਾ ਮਮਾ ਅਸੀਂ ਆਪਣੀ ਗੱਡੀ ਦੇਖਣਾ ਅਸੀਂ ਕਿਸੇ ਦੀ ਬੁੱਢੀ ਨੂੰ ਕੀ ਲੈਣਾ ਹੈ ਨਾ ਉਹ ਤਾਂ ਗੱਲ ਹੋ ਗਈ ਨਾ ਉੱਡਦਾ ਤੀਰ ਜੇ ਕਿਸੇ ਲੈਣਾ ਵੀ ਤੂੰ ਲੈ ਸਕਦਾ ਬਾਕੀ ਹੁੰਦਾ ਕਿ ਨਾ ਤੂੰ ਸਾਡੇ ਮਾਂ ਵੀ ਤਾਂ ਜੋ ਮਰਜ਼ੀ ਦੇ ਸਰਪੰਚ ਰੱਖਿਆ ਤਾਂ ਸਾਡੇ ਪਿੰਡ ਦੇ ਸਰਪੰਚ ਸਾਹਿਬ ਗੁੱਸਾ ਕਰ ਲੈਂਗੇ ਅਤੇ ਤੁਸੀਂ ਸਰਪੰਚ ਨੂੰ ਜੇ ਤਾਂ ਵੀ ਮੁੰਡੇ ਦਾ ਨਾਂ ਸਰਪੰਚ ਰੱਖਿਆ ਇਹ ਤਾਂ ਸੋਚ ਤਾਂ ਹੁੰਦੀ ਨਾ ਉੜਦਾ ਤੇਰੀ ਜੇ ਕਿਸੇ ਨੇ ਲੈਣਾ ਹੋਵੇ ਅਤੇ ਬਾਕੀ ਨਾ ਸੋਚਦੇ ਹਾਂ ਕੋਈ ਘੈਂਟ ਜਿਹਾ ਰੱਖਦੇ ਹਾਂ ਫਿਰ ਇਹਦਾ ਹੈ ਨਾ ਜਿੱਦਾਂ ਬਾਕੀ ਗੱਡੀਆਂ ਦੇ ਆਪਾਂ ਨਾਂ ਰੱਖੇ ਆ ਸੋਹਣਾ ਲੱਗਦਾ ਅਤੇ ਸੋ ਮਿੱਤਰੋ ਚੱਲਦੇ ਹਾਂ ਪਹਿਲਾਂ ਗੁਰੂ ਮਹਾਰਾਜ ਦਰਸ਼ਨ ਮੇਲੇ ਕਰਨੇ ਆਪਾਂ ਹੁਣ ਬਾਬਾ ਜੀ ਦੇ ਦਰਸ਼ਨ ਕਰਕੇ ਫਿਰ ਚੱਲਦੇ ਹਾਂ ਸਿੱਧਾ ਵੀਲ ਵਾਲੀ ਦੁਕਾਨ 'ਤੇ ਮੈਨੂੰ ਬੜੇ ਭਰਾ ਪੁੱਛਦੇ ਆ ਕਿ ਵੀਲ ਵਾਲੀ ਸ਼ੋਪ ਕਿੱਥੇ ਆ ਨੰਬਰ ਪਾ ਦਿਉ ਉਹਨਾਂ ਦਾ ਹੁਣ ਅੱਜ ਵੀ ਇੱਕ ਅੱਜ ਕਿ ਪਤਾ ਨਹੀਂ ਕੱਲ੍ਹ ਮੈਸੇਜ ਕਰਨ ਡਿਆ ਵੀਰ ਇੱਕ ਸਨੈਪਚੈਟ 'ਤੇ ਕਹਿੰਦਾ ਬਾਈ ਪ੍ਰੋਪ ਉਹਨਾਂ ਨੰਬਰ 'ਤੇ ਦੇ ਦਿਉ ਵੀਰ ਹੋਣਾਂ ਦਾ ਜਿੱਥੋਂ ਤੁਸੀਂ ਵੀਲ ਪਾਉਂਦੇ ਜੇ ਮੈਂ ਤੁਹਾਨੂੰ ਦੱਸ ਹੀ ਦੇਣਾ ਜਾਣ ਮੇਰੀ ਗਏ ਦੁਕਾਨ ਹੈ ਕਿੱਥੇ ਵੈਸੇ ਤਕਰੀਬਨ ਚਲੋ ਤਕਰੀਬਨ ਜਿਹੜੇ ਬਾਈ ਆਪਣੇ ਨਾਲ ਪੁਰਾਣੇ ਟਾਈਮ ਦੇ ਜੁੜੇ ਉਹਨਾਂ ਨੂੰ ਪਤਾ ਹੀ ਹੈ ਦੁਕਾਨ ਕਿੱਥੇ ਆ ਪਰ ਉਹ ਜਿਵੇਂ ਪ੍ਰੋਪਰ ਨਾ ਆਹ ਬਲੌਗ ਦੇ ਵਿੱਚ ਐਗਜੈਕਟ ਲੋਕੇਸ਼ਨ ਨੰਬਰ ਪਾ ਦੇਣਾ ਸਿੱਧਾ ਤੁਸੀਂ ਕੰਟੈਕਟ ਕਰਕੇ ਜਿਹੜੇ ਵੀ ਭਰਾ ਨੂੰ ਵੀਲ ਟਾਇਰ ਚਾਹੀਦੇ ਕਿਸੇ ਵੀ ਤਰ੍ਹਾਂ ਦੇ ਹੈ ਨਾ ਨਵੇਂ ਪੁਰਾਣੇ ਇੱਕ ਮਾਲ ਦੀ ਸਭ ਤੋਂ ਵਧੀਆ ਗੱਲ ਪਤਾ ਕੀ ਹੈ ਉਹਨਾਂ ਕੋਲ ਪੁਰਾਣੇ ਵੀਲ ਵੀ ਨਾ ਟਾਇਰ ਬੜੇ ਵਧੀਆ ਅਵੇਲੇਬਲ ਪਏ ਹੁੰਦੇ ਮੈਂ ਤੁਹਾਨੂੰ ਵਿਖਾਊਂ ਅੱਜ ਜੇ ਕਿਸੇ ਨੇ ਹੁਣ ਕਈ ਭਰਾ ਜਿੰਨਾ ਥੋੜ੍ਹਾ ਟਾਈਮ ਪਾਉਣੇ ਹੁੰਦੇ ਹੈ ਨਾ ਅਤੇ ਉਹ ਪੁਰਾਣੇ ਵੀ ਪਾ ਕੇ ਟਾਈਮ ਸਾਰ ਸਕਦੇ ਕਿ ਨਾ ਕਈ ਭਰਾ ਬਾਹਰੋਂ ਨਹੀਂ ਆਉਂਦੇ ਅਤੇ ਉਹਨਾਂ ਨੂੰ ਪਤਾ ਹੁੰਦਾ ਅਸੀਂ ਇੱਕ ਦੋ ਮਹੀਨਾ ਰਹਿਣਾ ਵਾ ਗੱਡੀ ਨੂੰ ਵੀਲ ਟਾਇਰ ਚੜ੍ਹ ਕੇ ਫਿਰ ਬੰਦਾ ਦੁਬਾਰਾ ਚੇਂਜ ਕਰਾ ਲਏ ਹੈ ਨਾ ਉਹ ਚੀਜ਼ ਵੀ ਹੈਗੀ ਉਹਨਾਂ ਚੱਲ ਵੇ ਬਾਈ ਆ ਜਾ ਫਿਰ ਅੱਜ ਨੂੰ ਟਾਇਰ ਹੋਰ ਚੌੜੇ ਪੈ ਜਾਣੇ ਅਤੇ ਬੜੀ ਔਖੀ ਅੰਦਰ ਉੜਿਆ ਕਰਨੀ ਹੈ ਨਾ ਪੂਰੀ ਪੂਰੀ ਬਰਾਬਰ ਬਰਾਬਰ ਹੀ ਜਾਇਆ ਕਰਨਾ ਕੰਮ ਹੈ ਲੈ ਵੀ ਮਿੱਤਰਾ ਗੁਰੂ ਮਹਾਰਾਜ ਦਰਸ਼ਨ ਮੇਲੇ ਕਰਕੇ ਆਪਾਂ ਅਤੇ ਫਿਰ ਚੱਲਦੇ ਹਾਂ ਸਿੱਧਾ ਅੰਮ੍ਰਿਤਸਰ ਨੂੰ ਹੈ ਨਾ ਮੈਨੂੰ ਨਾਲ ਦਿੰਦੇ ਹਾਂ ਕਰੇਟੀ ਵਾਲੇ ਬਾਈ ਦੇ ਫੋਨ ਆ ਗਏ ਦੋ ਤਿੰਨ ਕਹਿੰਦਾ ਆ ਜਾਓ ਭਰਾਵਾ ਮੈਂ ਤੇਰੇ ਤੋਂ ਜ਼ਿਆਦਾ ਤਾਵਲੇ ਇਹੀ ਆ ਬਸ ਸਾਡੇ ਕੰਮ ਹੀ ਨਹੀਂ ਮੁੱਕਣ ਦੇ ਨਿਕਲੇ ਫੋਨ 'ਚ ਮਾਮਾ ਪਕੌੜੇ ਹੋਏ ਸਵਾਦ ਜੇ ਮੁੱਕਣਾ ਕਿ ਵਾਲਿਓ ਹੈ ਹੋਇਓ ਸਿੱਧੇ ਬੜਾ ਮੂੰਹ 'ਚ ਪਾਉਂਦਾ ਕਾਲਾ ਕਾਲਾ ਜਿਹਾ ਗੁਲਾਬ ਜਿਹਾ ਇਕੱਲਾ ਹੀ ਡਿਆ ਉਹ ਕਾਲੇ ਜਿਹੇ ਨੇ ਇਕੱਲਾ ਹੀ ਘੁਲਣ ਡਿਆ ਮੇਲਾ ਸਾਰਾ ਖਾ ਗਿਆ ਜੀ ਹੈ ਓਏ ਇਹਨੂੰ ਛੇੜਨ ਨਹੀਂ ਡਿਆ ਗੋਰੀ ਸਾਲੇ ਥਈ ਲਾਤੀ ਉਹਨਾਂ ਨੂੰ ਮੇਲਾ ਤੋਂ ਬੜਾ ਕਹਿੰਦਾ ਆ ਅਤੇ ਮੇਲਾ ਗੁਲਾਬ ਜਿਹਾ ਨੂੰ ਕਾਲਾ ਫਿਰ ਇਹਨਾਂ ਨੂੰ ਰੱਖਿਆ ਇਹਨੇ ਉਹ ਚੀਜ਼ ਸਾਰੀ ਇਹਦੀ ਮੰਨੇ ਮੇਲਾ ਹੈ ਕਿਹਦੀ ਹਾਂ ਜਿਹੜੀ ਕਾਲੇ ਕਾਲੇ ਕਰਨਾ ਵਾਲੇ ਮੈਂ ਦੱਸਦਾ ਨਹੀਂ ਮਿੱਤਰਾ ਸੱਬਲ ਗੈਂਗ ਨੂੰ ਇੱਕ ਪ੍ਰੋਗਰਾਮ ਮੈਂ ਵਿਖਾਤਾ ਆ ਖੰਡਪੜ ਸਾਹਿਬ ਜੀ ਆਪਣੇ ਸੱਜਣਾਂ ਦਾ ਅਤੇ ਪਕੌੜਿਆਂ ਨਾਲ ਮਾਰ ਕੇ ਲੇੜਾ ਅਤੇ ਵੇਖ ਕਦਾਂ ਤੁਰੇ ਆਉਂਦੇ ਵੇਖ ਦੂਗਾ ਤੂੰ ਹੈ ਕੋਈ ਹੋਰ ਪਕੌੜੇ ਨਹੀਂ ਖਾਧੇ ਪਨੀਰ ਵਾਲੇ ਪਕੌੜਿਆਂ ਦੀ ਥਈ ਜੀ ਮਾਰ ਕੇ ਲਿਆਉਂਦੀ ਅਤੇ 90 ਕਿੱਲੇ ਹੀ ਆਉਂਦੇ ਹੈਂ ਦੱਸਦਾ ਨਹੀਂ ਪਲੇਟ ਬਿੱਲੀ ਆਹ ਵਿਆਹ ਗੁਲਾਬ ਜੀ ਨੂੰ ਇੱਧਰ ਵੇਖ ਆਹ ਇੱਧਰ ਲੋ ਆਹ ਵੇ ਲੁਕਦਾ ਇਹਦਾ ਪਿੱਛੇ ਹੁਣ ਗੁਲਾਬ ਜੀ ਉਹਨਾਂ ਦੀ ਇੰਨੀ ਧੀ ਭਣੇ ਦੇ ਕੀਤੀ ਨਾ ਬੰਦੇ ਨੇ ਛੱਡ ਗੱਲ ਤੇ ਹਾਲੇ ਕਿ ਆਪਣੇ ਘਰ ਦਾ ਪ੍ਰੋਗਰਾਮ ਆਪਣੇ ਸੱਜਣ ਆਪਣੇ ਖਾਸ ਦਾ ਪ੍ਰੋਗਰਾਮ ਸੀ ਇਹ ਤੁਸੀਂ ਤੇ ਕੋਈ ਕਸਰ ਨਹੀਂ ਛੱਡੀ ਜੀ ਨਿਊਟਲੀ ਹੋਰ ਲੈ ਵੀਰ ਰਾਣੀ ਇਹਨਾਂ ਦੀ ਗੱਡੀ ਆ ਤੁਸੀਂ ਆਪ ਲੈ ਭਰਾ ਗੱਡੀ ਪਿੱਛੇ ਪਿੱਛੇ ਹੈ ਅਸੀਂ ਉੱਚਾ ਇਹਨੇ ਮੈਂ ਇੱਧਰ ਮਾ ਚੱਲੀਏ ਲੈ ਵੀ ਮਿੱਤਰਾ ਭਾਈ ਇਹਨੂੰ ਮਾੜਾ ਜਿਹਾ ਕਰਾਉਂਦੀ ਹੈ ਹੈ ਨਾ
ਚੱਲ ਵੀ ਮਿੱਤਰਾ ਜਿਹੜੀ ਚੀਜ਼ ਦਾ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਉਹ ਘੜੀ ਆ ਚੁੱਕੀ ਆ ਮੇਰੀ ਜਾਨ ਤੇ ਆਪਾਂ ਕਹਿ ਸਕਦੇ ਉਹ ਵੀ ਲਾ ਚੁੱਕੇ ਆ ਮੇਰੀ ਜਾਨ ਤੇ ਚੱਲਦੇ ਆ ਫਿਰ ਸੈਰ ਕੋ ਤੇ ਗੱਡੀ ਪਰ ਥੋੜੀ ਜਿਹੀ ਗੰਦੀ ਹੋਈ ਸੀ ਤੇ ਮੇਰਾ ਤਾਂ ਧਵਾ ਲੈਂਦੇ ਪਰ ਨਹੀਂ ਟਾਈਮ ਬਹੁਤ ਜ਼ਿਆਦਾ ਹੋਏ ਨਾ ਪਹਿਲਾਂ ਸਿੱਧੇ ਵੀਲਾਂ ਦੀ ਦੁਕਾਨ ਤੇ ਜਾਵਾਂ ਪਰ ਜਾਨ ਮੇਰੀ ਇੱਕ ਚੀਜ਼ ਬਾਹਲੀ ਵਧੀਆ ਸੀ ਟਾਇਰ ਆਪਾਂ ਨੂੰ ਜਿਹੜੀ ਪੁਰਾਣੀ ਗੁੱਟੀ ਜਿਹੜੀ ਮੈਂ ਚਾਹੁੰਦਾ ਸੀ ਉਹ ਮੈਨੂੰ ਮਿਲ ਨਹੀਂ ਡਈ ਸੀ ਹਨਾ ਤੇ ਮੈਂ ਨਵੀਂ ਗੁੱਟੀ ਕਹੀਂ ਪਤਾ ਕੀਤੀ ਚੱਲ ਉਹ ਆ ਗਈ ਉਹ ਤੋਂ ਬਾਅਦ ਰੱਬ ਵੱਲੋਂ ਵੇਖੋ ਜੇ ਚੀਜ਼ ਲੇਟ ਹੋਈ ਨਾ ਆਪਾਂ ਨੇ ਤਾਂ ਹੁਣ 4-5 ਦਿਨ ਪਹਿਲਾਂ ਵੀਲ ਪਾਉਣੇ ਸੀ ਤੇ ਅੱਜ ਪਤਾ ਲੱਗਾ ਖਬਰ ਮਿਲੀ ਮੈਨੂੰ ਅਰਮੀ ਵੀਰ ਦਾ ਫੋਨ ਆਇਆ ਕਹਿੰਦਾ ਗੁੱਟੀ ਉਹ ਵੀ ਮਿਲਦੀ ਆ ਮੈਂ ਕਿਹਾ ਜਾਨ ਮੇਰੀ ਹੈ ਉਹ ਗੁੱਟੀ ਚਾਹੀਦੀ ਫਿਰ ਉਹਦੇ ਨਾਲ ਲੁੱਕ ਐਡੀ ਤਗੜੀ ਆਉਂਦੀ ਨਾ ਗੱਡੀ ਦੀ ਇਹਦੀ ਤਾਂ ਬਾਹਲੀ ਤਗੜੀ ਆਉਣੀ ਹੈ ਨਾ ਉਹ ਗੁੱਟੀ ਆਪਾਂ ਨੂੰ ਮਿਲ ਚੁੱਕੀ ਮੇਰੀ ਜਾਨ ਤੇ ਆਪਾਂ ਉਹੀ ਪਾਵਾਂਗੇ ਸੋ ਪਹੁੰਚਦੇ ਆ ਉੱਥੇ ਲੈ ਵੀ ਮਿੱਤਰਾ ਪਹੁੰਚ ਗਏ ਯਾਰ ਹੁਣੀ ਅੰਮ੍ਰਿਤਸਰ ਜਿਉਂ ਜਿਉਂ ਵਲੋਗ ਗਾਂ ਗਾਂ ਹੁੰਦਾ ਜਾਂਦਾ ਇਹਦੇ ਵਿੱਚ ਸਕਿੱਪ ਕਰਨ ਦੇ ਨਾ ਬੜੀ ਗਲਤ ਗੱਲ ਜੀ ਤੁਸੀਂ ਸਿੱਧੇ ਵੀਲ ਦੇਖਣਾ ਚਾਹੁੰ ਡੇ ਜੀ ਪਿੱਛੇ ਆ ਜਾਓ ਆ ਗੱਲਾਂ ਕਿਹਨੇ ਸੁਣਨੀਆਂ ਵਾ ਸੋ ਮੇਰੀ ਜਾਨ ਪਹੁੰਚ ਗਿਆ ਆਪਾਂ ਅੰਮ੍ਰਿਤਸਰ ਮੈਂ ਦੁਕਾਨ ਦੱਸਦਾ ਭਰਾਵਾਂ ਨੂੰ ਭਰਾਵਾ ਮੇਰੀ ਬੜੀ ਜਾਨ ਤੰਗ ਕਰਦੇ ਬਾਅਦ ਚੋਂ ਵੀਰ ਇਹ ਦੁਕਾਨ ਕਿੱਥੇ ਆ ਨੰਬਰ ਦੇ ਦੇ ਵੀਰ ਦਾ ਰਾਤੀ ਵੀਰ ਇੱਕ ਦੇ ਮੈਸੇਜ ਆਉਣ ਡੇ ਕਹਿੰਦਾ ਬਾਈ ਨੰਬਰ ਭੇਜੀ ਉਹ ਕਈਆਂ ਨੂੰ ਵੀਰਾਂ ਨੂੰ ਜਿਹੜੇ ਨਵੇਂ ਵਲੋਗ ਵੇਖਣ ਲੱਗਦੇ ਉਹਨਾਂ ਨੂੰ ਨਹੀਂ ਪਤਾ ਹੁੰਦਾ ਨਾ ਕਿ ਨੰਬਰ ਉਹਨਾਂ ਨੇ ਆਈਡੀ 'ਤੇ ਵੀ ਪਾਇਆ ਅਤੇ ਭਰਾ ਹੁਣ ਆਪਾਂ ਇੰਸਟਾਗ੍ਰਾਮ ਵੀ ਭਰਾਵਾ ਚੈੱਕ ਕਰ ਲਿਓ ਉੱਥੇ ਹਰ ਇੱਕ ਵੀਲ ਦੀ ਫੋਟੋ ਪਾਈ ਹੁੰਦੀ ਆ ਕਿ ਕਿਉਂਕਿ ਕਿਸੇ ਦੀ ਚੋਇਸ ਕਿੱਦਾਂ ਦੀ ਕਿਸੇ ਦੀ ਕਿੱਦਾਂ ਦੀ ਆ ਆਪਾਂ ਗੋਲਡਨ ਗੇਟ ਕਰਨ ਲੱਗੇ ਕਰੋਸ ਮੈਂ ਕਰੋਸ ਨਹੀਂ ਕਰਦਾ ਮੈਂ ਥੋੜ੍ਹਾ ਸੈਰ ਸਣੀ ਹੋਏ ਨਾ ਤੁਸੀਂ ਜਾ ਸਕਦੇ ਸਿੱਧਾ ਲੈ ਵੀ ਮਿੱਤਰਾ ਇੰਤਜ਼ਾਰ ਦੀ ਘੜੀ ਖਤਮ ਹੋ ਚੁੱਕੀ ਜੇ ਬੇ ਭਾਈ ਗਾਡੀ ਲਗਾਏਂਗੇ ਔਰ ਕਾਫੀ ਪੀਂਗੇ ਔਰ ਫਿਰ ਵੀਲਾਂ ਦੇ ਸਟੋਰੀ ਮੈਂ ਨਾ ਪਾਈ ਹੈ ਨਾ ਇੰਸਟਾਗ੍ਰਾਮ 'ਤੇ ਪਹਿਲਾਂ ਪਾ ਲਾ ਜਾਣਾ ਕਿ ਨਹੀਂ ਲੈ ਵੀ ਮਿੱਤਰੋ ਹੋਏ ਆਪਣੇ ਭਰਾਵਾਂ ਦੀ ਦੁਕਾਨ ਜਿਹੜੇ ਮੈਨੂੰ ਪੁੱਛਦੇ ਬਾਈ ਕਿੱਥੇ ਸ਼ੋਪ ਕਰੇਟੀ ਵੀਲ ਵਾਲੇ ਬਾਈ ਆਏ ਹਾਏ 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 ਜਾਣ ਮੇਰੀ ਗੱਡੀ ਤਾਂ ਹੀ ਚਲਾਦਾ ਮੈਨੂੰ ਇਹ ਛੇਤੀ ਛੇਤੀ ਹੁਣ ਵੀਲ ਪੈ ਜਾਣ ਸਹੀ ਕਿਸ ਸਾਈਡ 'ਤੇ ਲਾਦਾ ਚੜ੍ਹਦੀ ਏ ਉਹ ਚੜ੍ਹਦੀ ਆ ਬੱਲਾ ਬੱਲਾ ਖੁਸ਼ ਕੀਤਾ ਵੇ ਬਾਈ ਇਹ ਆਪਣੇ ਨੂੰ ਵੀ ਕਾਲੇ ਆ ਹੈ ਚੱਲ ਮੇਰੀ ਜਾਨ ਓਕੇ ਰਿਪੋਰਟ ਕਰਾ ਦੋ ਕਦੇ ਮੈਂ ਨਾ ਕੱਲ੍ਹ ਨੂੰ ਗੱਲਾਂ ਫਿਰ ਹੋ ਜਾਣਗੀਆਂ ਲੈ ਵੀ ਮਿੱਤਰਾ ਪਰ ਜਿਹੜਾ ਟਾਇਰ ਨਾ ਮੈਨੂੰ ਮੰਗਾ ਤਾ ਨਾ ਉਹਦੇ ਚੇਤੀ ਖੁਸ਼ ਕਰਤਾ ਰਮਣਾ ਵੇ ਮਿੱਤਰਾ ਕਹਿੰਦੇ ਕੌਣ ਆ ਗਿਆ ਕਹਿੰਦੇ ਯਾਰ ਲਖਵਾਸਪੁਰੀ ਆ ਗਿਆ ਬਾਹਰ ਨਹੀਂ ਕੱਢਣਾ ਮਾਮਾ ਟੇਬਲ ਬਾਹਰ ਕੱਢ ਕੇ ਇੱਥੇ ਬਾਜੋ ਖਰਾਬ ਕਰਕੇ ਤੁਸੀਂ ਮਿੰਟ ਚਲ ਜਾਣਾ ਲੈ ਮੇਰੀ ਜਾਨ ਪਹੁੰਚ ਗਈ ਅਸੀਂ ਆਪਣੇ ਯਾਰਾਂ ਕੋ ਹੈ ਯਾਰ ਮੇਰੇ ਸ਼ੀਸ਼ੀ ਦੀ ਮੈਨੂੰ ਵੀਲ ਪਾ ਦਿੰਦਾ ਬਸ ਤੇ ਤਾਂ ਕੱਲ੍ਹ ਨੂੰ ਗੱਲਾਂ ਹੀ ਹੋ ਜਾਣਾ ਤਾਂ ਮੈਂ ਟਾਇਰ ਵੇਖਣਾ ਤਾਂ ਗੁੱਟੀ ਖੁੰਦਾ ਟਾਇਰਾਂ ਦੀ ਜਿਹੜੀ ਆਪਾਂ ਪਾਉਣ ਲੱਗੇ ਹਾਂ ਮੈਂ ਕੱਲ੍ਹ ਨੂੰ ਗੱਲਾਂ ਲਈ ਜੀ ਅਤੇ ਮਿੱਤਰੋ ਆਹ ਗੋਲਡਨ ਗੇਟ ਤੁਸੀਂ ਕ੍ਰੋਸ ਕਰਨਾ ਰੋਂਗ ਸਾਈਡ ਵੀ ਆ ਸਕਦੇ ਜੀ ਨਿਸ਼ਾਨ ਵਾਲੀ ਏਜੰਸੀ ਦੇ ਨਾਲ ਹੀ ਬਿਲਕੁਲ ਆਪਣੇ ਭਰਾਵਾਂ ਦੀ ਵਰਕਸ਼ਾਪ ਆ ਜਿਹੜੀ ਜਿਹੜੀ ਉੱਤੋਂ ਨਹੀਂ ਘੁੰਮ ਕੇ ਆਉਣਾ ਉਧਰੋਂ ਜੂਟਰ ਮਾਰ ਕੇ ਆਉਣਾ ਆਪਣਾ ਉਧਰੋਂ ਸੋ ਮੇਰੀ ਜਾਨ ਆ ਜਾਓ ਫਿਰ ਚੱਲਦੇ ਹਾਂ ਥੱਲੇ ਹੈ ਇਹ ਖਲਾਸ਼ਪੁਰੀ ਆ ਖਲਾਸ਼ਪੁਰੀ ਆ ਇਹ ਖਲਾਸ਼ਪੁਰੀ ਆ ਲੈ ਨਹੀਂ ਮਿੱਤਰਾ ਗੱਲ ਇੱਦਾਂ ਹੋਇਆ ਕਿ ਵੀਲ ਇੱਕ ਪੈ ਗਿਆ ਅਤੇ ਮੈਂ ਸੋਚਦਾ ਚਾਰੇ ਵੀਲ ਪਵਾ ਕੇ ਅਤੇ ਫਿਰ ਤੁਹਾਨੂੰ ਦੱਸਿਆ ਜਾਵੇ ਉਹ ਸਰਪੰਚ ਕਿਵੇਂ ਲੱਗਾ ਬੜਾ ਸੋਹਣਾ ਲੱਗਾ ਦੇਖੋ ਹਾਂ ਗੋਰੀ ਓਕੇ ਆ ਹਾਂ ਵੇ ਮੰਨੇ ਭੂਦੀ ਓਕੇ ਰਿਪੋਰਟ ਲੱਗਾ ਭੂਦੀ ਕਹਿੰਦਾ ਓਕੇ ਰਿਪੋਰਟ ਆ ਤੇ ਇੱਕ ਵੀਲ ਪੈ ਗਿਆ ਤੇ ਮੈਂ ਸੋਚਦਾ ਤੁਹਾਨੂੰ ਚਾਰੇ ਪਾ ਗਿਆ ਫੇਰ ਹੀ ਗੱਡੀ ਦੀ ਫਾਈਨਲ ਲੁੱਕ ਵਿਖਾਵਾਂ ਉਹਨਾਂ ਦਿਨ ਅਸੀਂ ਚਾਹ ਕਾਫੀ ਠੰਡਾ ਪੱਤਾ ਪੀ ਲਈਏ ਉਹਨਾਂ ਦਿਨ ਹਨਾ ਤੁਸੀਂ ਆਹ ਚੀਜ਼ ਆ ਤੁਹਾਨੂੰ ਐਂ ਕਹਿੰਦਾ ਗੱਡੀ ਦੇ ਚਾਰੇ ਵੀਲ ਪੈ ਗਏ ਪੰਜਵਾਂ ਵੀਲ ਪਾਉਣਾ ਪਿੱਛੇ ਨਾਲ ਵਿੱਚ ਟਾਇਰ ਪਾਉਣਾ ਇਕੱਲਾ ਵੀਲ ਟੰਗਣਾ ਸੀ ਪਰ ਵੀਲ ਮੇਰੇ ਹਿਸਾਬ ਨਾਲ ਇਹਨੂੰ ਨਹੀਂ ਸੋਹਣਾ ਲੱਗਣਾ ਕਿਉਂਕਿ ਗੱਡੀ ਆ ਵੱਡੀ ਪਿੱਛੇ ਥਾਂ ਬਹੁਤ ਜ਼ਿਆਦਾ ਤਾਂ ਕਰਕੇ ਲੈ ਵੀ ਮਿੱਤਰਾ ਕਹਿੰਦੇ ਕੀ ਕਰਨ ਲੱਗੇ ਕਹਿੰਦੇ ਵੀਲ ਤੇ ਦੋ ਵੀਲ ਪੈ ਗਏ ਆ ਤਿੰਨ ਅਜੇ ਪਾਉਣੇ ਆ ਤੇ ਰੋਟੀ ਖਾਣ ਲੱਗੇ ਯਾਰ ਹੁਣੀ ਰੋਟੀ ਲੱਗਣ ਲੱਗੀ ਆ ਰੋਟੀ ਖਾ ਕੇ ਤੇ ਫਿਰ ਚੱਲਦੇ ਹਾਂ ਥੱਲੇ ਭੁੱਖ ਲੱਗੀ ਆ ਭਾਈ ਗੱਲ ਇੱਦਾਂ ਕਿ ਰੋਟੀ ਵਾਲਾ ਕੰਮ ਹੋ ਕੇ ਰਿਪੋਰਟ ਹੋਇਆ ਪਿਆ ਪਰ ਸ਼ਾਮ ਹੈ ਰੋਟੀ ਚੋਪੜੀ ਨਹੀਂ ਖਾਣੀ ਵੇ ਭਾਈ ਜੇ ਕੋਈ ਗੱਲ ਨਹੀਂ ਅਸੀਂ ਖਾਵਾਂਗੇ ਚੋਪੜ ਤੋਂ ਬਿਨਾਂ ਤਾਂ ਉਹਨਾਂ ਚਿਰ ਮੈਂ ਚੌਲਾਂ ਨੂੰ ਬਲੇਡੀ ਮਾਰਾਂ ਰੋਟੀਆਂ ਲੇੜਾ ਮਾਰ ਲਈਆਂ ਜੀ ਮੈਂ ਤੇ ਤੁਸੀਂ ਰਹਿ ਗਏ ਜੀ ਜਾਓ ਖਾ ਲਓ ਉੱਤੇ ਹੈਂ ਤੁਸੀਂ ਪਹਿਲਾਂ ਮਾਰ ਲਈਆਂ ਜੀ ਹੈਂ ਸੈਂਡਵਿਚ ਖਾਦਾ ਲੈ ਵੀ ਮਿੱਤਰਾ ਗੱਡੀਆਂ ਨੂੰ ਵੀਲ ਟਾਇਰ ਪਾਉਂਦੇ ਸ਼ੌਂਕੀ ਬੰਦਿਆਂ ਨੂੰ ਇੱਕ ਮੈਂ ਤੁਹਾਨੂੰ ਸਲਾਹ ਦਵਾਂ ਜਿਹੜੇ ਭਰਾ ਬਾਹਰੋਂ ਆਉਂਦੇ ਇਹਨਾਂ ਨੇ ਮਹੀਨਾ ਦੋ ਮਹੀਨੇ ਵੀਲ ਟਾਇਰ ਪਾਉਣੇ ਹੁੰਦੇ ਤੇ ਇੱਥੇ ਗੇੜਾ ਮਾਰ ਲਿਓ ਪੁਰਾਣੇ ਵੀ ਬੜੇ ਤਰ੍ਹਾਂ ਦੇ ਮਿਲ ਜਾਂਦੇ ਇੱਧਰ ਵੇਖ ਚੈੱਕ ਕਰ ਤੂੰ ਇੱਧਰ ਚੈੱਕ ਕਰ ਵੀਲ ਤੂੰ ਪੁਰਾਣੇ ਚੈੱਕ ਕਰ ਟਾਇਰ ਵੀ ਪਏ ਜੇ ਮਿੱਤਰੋ
ਆਵੇ ਥਾਰ ਦੇ ਵੀ ਪਏ ਜੇ ਲੈ ਮਤਲਬ ਕਿ ਪੁਰਾਣੇ ਵੀ ਸਾਰੇ ਤਰ੍ਹਾਂ ਦੇ ਮੇਰੇ ਹਿਸਾਬ ਨਾਲ ਮੇਰੇ ਵੱਲ ਹੈਗੇ ਆ ਲੈ ਚੈੱਕ ਕਰ ਹੈਂ ਚੈੱਕ ਕਰ ਪੁਰਾਣੇ ਵੀਲ ਚੈੱਕ ਕਰ ਤੂੰ ਜਿਹੜੀ ਚੀਜ਼ ਚਾਹੀਦੀ ਉਹ ਹੀ ਮਿਲ ਜੂਗੀ ਇੱਧਰ ਵੇਖ ਓਏ ਆਹ 20 ਅਠਾਰਾਂ ਅਠਾਰਾਂ ਇੰਚ ਦੇ ਵਿੱਚ ਵੀ ਜਿਹੜੀ ਚੀਜ਼ ਚਾਹੀਦੀ ਮੇਰੇ ਭਰਾ ਮੈਨੂੰ ਨਹੀਂ ਤੰਗ ਕਰਨਾ ਨੰਬਰ ਮੈਂ ਪਾ ਦਿੱਤਾ ਇਹਨਾਂ ਦਾ ਅਤੇ ਕੰਟੈਕਟ ਕਰ ਲਿਓ ਮੇਰਾ ਭਰਾ ਕਿਉਂਕਿ ਮੈਨੂੰ ਅੱਗੇ ਬੜੇ ਮੈਸੇਜ ਆਏ ਸੀ ਅਤੇ ਮੈਂ ਇੱਕ ਵਾਰ ਜਵਾਬ ਦਊਂਗਾ ਜਿਹੜੇ ਮੇਰੇ ਭਰਾ ਨੂੰ ਚਾਹੀਦੇ ਆ ਪੁਰਾਣੇ ਕਿਉਂਕਿ ਇਹ ਜ਼ਿਆਦਾ ਮੈਸੇਜ ਕਰਦੇ ਜਿਹੜੇ ਬਾਹਰ ਵਾਲੇ ਵੀਰ ਆਉਂਦੇ ਨਾ ਕੈਨੇਡਾ ਅਮਰੀਕਾ ਨੂੰ ਉਹਨਾਂ ਜਾਂਦਾ ਕਿ ਮਹੀਨੇ ਦੋ ਮਹੀਨੇ ਗੱਡੀ ਚਲਾਉਣੀ ਆ ਅਤੇ ਕੋਈ ਜਾਇਜ਼ ਰੇਟ 'ਚ ਪਵਾ ਕੇ ਅਤੇ ਗੱਡੀ ਚਲਾ ਕੇ ਅਤੇ ਫਿਰ ਵਾਪਸ ਭਾਵੇਂ ਫਿਰ ਇੱਥੇ ਦੇ ਜਿਓ ਅਤੇ ਮੇਰਾ ਵੀਰ ਇਹ ਵੀ ਤੁਸੀਂ ਕਰ ਸਕਦੇ ਬਾਕੀ ਨਵੇਂ ਦਾ ਤੁਹਾਨੂੰ ਮੈਂ ਸਿਸਟਮ ਹੋਰ ਦੱਸਦਾ ਨਵੇਂ ਵਾਲਾ ਇੱਕ ਹੋਰ ਚੀਜ਼ ਆਪਣੇ ਕੋਲ ਆਈ ਆ ਤੁਹਾਨੂੰ ਉਹ ਵੀ ਸਕੀਮ ਦੱਸਦਾ ਮੈਂ ਇੱਕ ਹੋਰ ਆ ਜਾਓ ਫਿਰ ਥੱਲੇ ਚੱਲੀ ਗੱਡੀ ਚੈੱਕ ਕਰੀ ਕਿੰਨੀ ਕੁ ਰੈਡੀ ਹੋਈ ਆ ਵੀ ਮਿੱਤਰਾ ਗੱਲ ਇੱਦਾਂ ਵਾ ਕਿ ਸਟੱਪਣੀ ਨਹੀਂ ਮੁੰਡਿਆਂ ਕੋਲ ਫਿੱਟ ਹੋਣ ਦੀ ਜ਼ੋਰ ਲੱਗੇ ਪਏ ਬੰਦੇ ਜ਼ੋਰ ਲੱਗੇ ਪਏ ਸਟੱਪਣੀ ਨਹੀਂ ਫਿੱਟ ਹੋਣ ਦੀ ਹੈ ਕਹਿੰਦੇ ਮਾਲਕ ਆਪ ਆ ਚੁੱਕੇ ਨੇ ਮੈਦਾਨ ਦੇ ਵਿੱਚ ਸਟੱਪਣੀ ਨਹੀਂ ਵੀਰ ਮੇਰੀ ਜਿਹੜੀ ਹੁੰਦੀ ਹੈ ਨਾ ਯੂ ਨੋ ਬ੍ਰੋ ਗੰਦੀ ਨਹੀਂ ਮੈਂ ਕਰਨਾ ਚਾਹੁੰਦਾ ਕੈਮਰਾ ਥੋੜਾ ਧਿਆਨ ਸੇ ਭਾਈ ਚੱਲ ਵੇ ਭਾਈ ਚੱਲ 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 ਕੈਮਰਾ ਬਚਾ ਕੇ ਵੇ ਭਾਈ ਕੈਮਰਾ ਬਚਾ ਕੇ ਇੰਨੇ ਬੰਦੇ ਮੋਰੀ ਲੱਭਣ ਡੇ ਜੇ ਜਿਹੜਾ ਲੱਭੇ ਤੇ ਮਾੜੀ ਗੱਲ ਜੇ ਹੱਸਣਾ ਨੀ ਬਿਲਕੁਲ ਵੀ ਨਾ ਨਾ ਵੀਰ ਹੱਸਣਾ ਨੀ ਨਾ ਨਾ ਕੈਮਰਾ ਨਾ ਜਾਵੇ ਬਹੁਤ ਮਹਿੰਗਾ ਸਮਾਨ ਦਾ ਮਾਸਾ ਨੀ ਮਿਲਦਾ ਇੱਥੋਂ ਆਹ ਪੈ ਗਿਆ ਵੇਰਮੀ ਭਾ ਖੁਸ਼ ਵੇ ਕੱਢਿਆ ਨੀ ਖੁਸ਼ ਤਾਂ ਪੈਣ ਦੇ ਨਾਲ ਵੇ ਲੱਕ ਨੂੰ ਜ਼ੋਰ ਆ ਗਿਆ ਫੋਨ ਫੜੇ ਦੇ ਜ਼ੋਰ ਆ ਗਿਆ ਲੱਕ ਨੂੰ ਵੇ ਹੈ ਤੇਰਾ ਬੜਾ ਜੇ ਤੇਰਾ ਨੀ ਦੱਸ ਦੋ ਇਹ ਨਟ ਫਾਈਨਲ ਲੁੱਕ ਗੱਡੀ ਦੀ ਵਿਖਾਵਾਂਗੇ ਦਿਖਾ ਦੀਏ ਫਾਈਨਲ ਨੂੰ ਗੱਡੀ ਦੀ ਦਿਖਾ ਦਿੰਦੇ ਹਾਂ ਹੌਸਲਾ ਕਰ ਵੇ ਭਾਈ ਚਾਂਦਨੇ ਕਰਕੇ ਫੋਨ ਚਾਂਦਨੇ ਕਰਕੇ ਲੈ ਵੀ ਮਿੱਤਰਾ ਗੱਡੀ ਦੀ ਫਾਈਨਲ ਲੁੱਕ ਕਰੋ ਚੈੱਕ ਕਰੋ ਝੋਟੀ ਕਿਆ ਬਾਤ ਹੈ ਆ ਵੀ ਸਰਪੰਚ ਮੌਕਾ ਹੋ ਗਿਆ ਨਾ ਹਾਂ ਮੰਨੇ ਗੋਰੀ ਸੱਚ ਤੂੰ ਓਏ ਬੂਦੀ ਨੀ ਕਿੱਥੇ ਆ ਭਰਾ ਵੇਖੀ ਬੂਦੀ ਪੈਰ ਨਾਲ ਨੀ ਲੱਗਦੇ ਫੱਬਣ ਕਿਤੇ ਲਾਉਣੀ ਵਿੱਚ ਹੁਣ ਦੱਸੋ ਬਈ ਮਿੱਤਰੋ 22 ਇੰਚ ਪਾਇਆ ਜੇ ਆਪਾਂ 20 ਦਾ ਟਾਇਰ ਪਾਇਆ 325 ਨੰਬਰ ਬਹੁਤ ਬਹੁਤ ਧੰਨਵਾਦ ਜਿਹੜਾ ਜਿਹੜਾ ਟਾਇਰ ਮੈਨੂੰ ਚਾਹੀਦਾ ਨਾ ਉਹ ਜਿਹੜੀ ਚੀਜ਼ ਮਿਲ ਗਈ ਹੈ ਨਾ ਧੰਨਵਾਦ ਇਸ ਚੀਜ਼ ਦਾ ਕਿ ਟਾਇਰ ਮੇਰੇ ਆਹ ਪਸੰਦ ਹੀ ਟਾਇਰ ਇਹਨਾਂ ਨਾਲ ਬਾਹਰ ਆ ਗਿਆ ਜਾਣ ਮੇਰੀ ਅੱਧੇ ਜ਼ਿਆਦਾ ਟਾਇਰ ਬਾਹਰ ਆ ਹੈਂ 325 ਨੰਬਰ ਦੀ ਮੇਰੀ ਡਿਮਾਂਡ ਸੀ ਥਾਰ ਆਪਣੀ ਨੂੰ ਵੀ ਇਹੋ ਪਿਆ ਜਿਹੜੀ ਨਵੇਂ ਮਾਡਲ ਵਾਲੀ ਹੈ ਨਾ ਉਹਨੂੰ ਐਂ ਜਮਾਂ ਹੋ ਕੇ ਰਿਪੋਰਟ ਲੁੱਕ ਆਈ ਮੇਰੇ ਹਿਸਾਬ ਨਾਲ ਤਾਂ ਮੇਰਾ ਚਿੱਤ ਪੂਰਾ ਖੁਸ਼ ਆ ਅਤੇ ਹੋਰ ਬਣਾ ਜਿਹੜੀ 'ਚ ਮਾਰੋ ਕਿਹੜਾ ਵੀ ਇੱਕ ਟਰਾਈ ਲਾਓ ਇੱਕ ਵਾਰ ਕੀ ਜਾਂਦੀ ਆ ਪ੍ਰੋਫਾਈਲ ਵੀ ਮੋਟੀ ਮਿਲ ਗਈ ਟਾਇਰ ਵੀ ਸੋਹਣਾ ਮਿਲ ਗਈ ਗੱਡੀ ਗੱਡੀ ਯਾਰ ਮਗਰ ਉੱਧਰ ਵੇਖ ਬਸ ਆਪਾਂ ਨੂੰ ਇਹ ਹੈ ਕਿ ਨਾਲ ਨੂੰ ਨਾ ਲੱਗੇ ਉੱਧਰ ਵੇਖ ਹੁਣ ਪਤਾ ਲੱਗਦਾ ਝੋਟਾ ਮੁੜਨ ਦਿਆ ਕਿਤੇ ਹੁਣ ਹੈਂ ਵੇਖਾ ਬੜੀ ਕੁੜੀ ਨਜ਼ਾਰਾ ਬਣਾਉਣਾ ਵੇਖੀ ਉੱਧਰ ਵੇਖ ਝੋਟਾ ਮੁੜਦਾ ਨਾ ਵੇ ਆ ਜਾ ਵੇ ਬਾਈ ਹੁਣ ਮੇਰੇ ਪੈਰ ਤਾਵਲੇ ਹੋਣ ਦੇ ਵਿੱਚ ਬਹਿਣ ਨੂੰ ਹਾਂ ਚੁੰਮਦੀ ਨਾ ਪੈਰ ਉਹਦੇ ਬਾਹਰ ਹੋ ਜੂ ਹੈ ਨਾ ਸੋਹਣੇ ਲੱਗਦੇ ਲੈ ਵੀ ਮਿੱਤਰੋ ਬੜੇ ਵੀਲ ਵੀਲ ਕਰਦੇ ਚਾੜਦੇ ਜੀ ਆਪਾਂ ਗੁਰੂਆ ਐਡਾ ਤਗੜਾ ਟਾਇਰ ਵੀ ਆ ਥੱਲਿਓਂ ਕੱਢਦੀ ਆ ਇੰਨੀ ਪੇਗਾ ਬੈ ਲਾਲਾ ਸਾਹਿਬ ਤੋਂ ਉਹ ਤੇਰਾ ਭਲਾ ਵੇ ਅੱਛੀ ਲੱਗ ਰਹੀ ਹੈ ਭਾਈ ਅੱਛੀ ਲੱਗ ਰਹੀ ਹੈ ਹੁਣ ਤੁਹਾਡਾ ਤਾਂ ਭਰਾ ਵਿੱਚ ਬੈਠਾ ਜਦੋਂ ਫੱਬੂ ਕਾ ਫਿਰ ਮੈਨੂੰ ਦੱਸਿਓ ਹੈ ਦੱਸ ਦੇਣੀ ਜੀ ਉਹ ਮੌਕਾ ਸਾਂਭ ਗਿਆ ਵਾ ਮੰਨਾ ਮੌਕਾ ਸਾਂਭ ਕੇ ਬੈਠਾ ਹੈ ਭਾਈ
ਬੰਦਾ ਪਛਾਣੋ ਵੇ ਜੰਮੂ ਵਾਲੇ ਹੋ ਤੁਹਾਡਾ ਬੰਦਾ ਨੇ ਕਾਬੂ ਕਰ ਲਿਆ ਅੱਜ ਫਿਰ ਆਪਣੇ ਭਰਾ ਦੀ ਦੁਕਾਨ ਫਿਰ ਆ ਜਾਓ ਉੱਥੇ ਪਹੁੰਚਦਾ ਕਰ ਦਾਂਗੇ ਤੁਹਾਡੇ ਕੋਲ ਆਉਣ ਚੜਿਆ ਉਹ ਵੀ ਚੜਾ ਕੇ ਵੇਖਣ ਲੱਗੇ ਆ 24 ਇੰਚ ਨਵਾਂ ਆਇਆ ਸੀ ਮੈਂ ਕਰੀ ਪਾ ਕੇ ਦੇਖੀ 24 ਇੰਚ ਇਹਨਾਂ ਦੇ ਬਾਈ ਨਾਲ ਚੱਲਣਾ ਨਹੀਂ ਨਾ ਉੱਥੇ ਕੈਡੀਲੈਕ ਡਿਜ਼ਾਈਨ ਇਹ ਡਿਜ਼ਾਈਨ ਤੇ ਸੋਹਣਾ ਪਰ ਇਹ ਉੱਥੇ ਚੱਲਣਾ ਨਹੀਂ ਨਾ ਉਹਦੇ ਨਾਲ ਉਹ ਉਹ ਪਾ ਕੇ ਤੇ ਉਹ ਜਿੱਦਾਂ ਰਿਕੋਰਡ ਪਸੰਦ ਕੀਤਾ ਉਹਦੇ ਦੇਖੋ ਇਹਨਾਂ ਦੇ ਆਫਰੋਡਿੰਗ ਦਾ ਨਾ ਸ਼ਕੀਨ ਹੋ ਰਿਹਾ ਤੁਹਾਨੂੰ ਪਤਾ ਆਫਰੋਡਿੰਗ ਦਾ ਹੁਣ ਟਰੈਕ ਵੀ ਲੋਰ ਫਿੱਟ ਕੀਤਾ ਜਾਉ ਲੈ ਜਾਓ ਇਹ ਭਾਈ ਆਫਰੋਡਿੰਗ ਦਾ ਬੜਾ ਸ਼ਕੀਨ ਹੈ ਬੰਦਾ ਕੱਦੂ ਵਾਰੀ ਸਦਨਾ ਭਰਾ ਨੂੰ ਆਪਾਂ ਬਣਾ ਦਈਏ ਕੱਦੂ ਤੁਸੀਂ ਬਥੇਰਾ ਕਰਦੇ ਹੋ ਤੁਹਾਨੂੰ ਸਦਨਾ ਆ ਜਾਣਾ ਹੈ ਆ ਜਾਣਗੇ ਅਸੀਂ ਵੈਲਕਮ ਤੁਹਾਡਾ ਯਾਰ ਕੀ ਤੁਸੀਂ ਆਰ ਕੀ ਸਾਡੇ ਕੋਲ ਬਣਾਏ ਨੇਗੇ ਉਸਤਾਦ ਚੱਕਰ ਜਿਹਾ ਪਿਆ ਰਿਹਾ ਹੁਣ ਬਣਾਵਾਂਗੇ ਆ ਨਾਲੇ ਰੂਬੀ ਕੋਣ ਵਾੜਾਂਗੇ ਵਿੱਚ ਹੈ ਤੁਹਾਡੇ ਵਾਲੀ ਵੀ ਵਾੜਾਂਗੇ ਭਾਈ ਬਚਨੇ ਨਹੀਂ ਦੂੰਗਾ ਮੈਂ ਆਪਣੇ ਲਈ ਫਾਜਣੀ ਵਿੱਚ ਨਹੀਂ ਫਾਜਦੀ ਮੈਂ ਆਪੇ ਕੱਢ ਲਊਗਾ ਇੱਧਰੇ ਤੁਹਾਡੇ ਲਈ ਫਾਜਣੀ ਨਿੱਕੀ ਆ ਉਹ ਨਿੱਕਾ ਮੜ ਲੈਣਾ ਉਹ ਨਿੱਕਾ ਮੜ ਲੈ ਤਾਂ ਕਰਕੇ ਫਾਜਣੀ ਹੋ ਲੈ ਵੀ ਮਿੱਤਰਾ ਵੀਲ ਵਾਲੇ ਕਰਤਾ ਇਹ ਕੰਮ ਘਰੇ ਚੁਗਲਾ ਸਾਰੇ ਯਾਰ ਹੋਣੀ ਜਾਣਗੇ ਹੁਣ ਇਹ ਆਦਤ ਰੋਟੀ ਖਾਣ ਵਾਲੀ ਚਮਕਦਾਰ ਵੀਲਾਂ ਦੇ ਨਾਲ ਵੇਖੀ ਮੈਂ ਜਿਉਂ 5 ਸਟਾਰ ਦੇ ਵਿੱਚ ਅੱਜ ਦੇ ਯਾਰਾ ਅੱਜ ਇਕੱਲੇ ਜਾਣਾ ਮਤਲਬ ਇਕੱਲੇ ਨਹੀਂ ਜਾਏਂਗੇ ਇਹ ਸਭ ਲੈ ਕੇ ਚਲੀਏ ਤੁਹਾਡਾ ਟਾਈਮ ਹੋਇਆ ਵਾ ਘਰ ਜਾਣ ਦਾ ਇਹਦਾ ਟਾਈਮ ਆ ਘਰ ਜਾਣ ਦਾ ਲੈ ਵੀ ਮਿੱਤਰਾ ਮੈਂ ਅੱਗੇ ਵੀ ਤੁਹਾਨੂੰ ਕਹਿ ਕੇ ਡਿਆ ਉਹ ਸ਼ਾਹ ਮੇਰੇ ਕੋਲ ਨਹੀਂ ਹੈਗਾ ਬੰਦਾ ਤੁਹਾਡੇ ਮੈਂ ਮੂੰਹ ਦੇ ਕਰਾਉਣ ਲੱਗਾ ਇੱਕ ਆ ਪਛਾਣ ਕੱਢ ਦੋ ਵੀਰ ਦੀ ਇਹਨਾਂ ਮੇਰੀ ਥੋੜ੍ਹੀ ਜਾਲੀ ਬਣਦੀ ਆ ਇਹ ਮੇਰਾ ਹਾਣੀ ਆ ਨਾ ਥੋੜ੍ਹਾ ਜਿਹਾ ਵੱਡੇ ਸ਼ਾਹ ਨਾਲ ਮੇਰੀ ਥੋੜ੍ਹੀ ਜਿਹੀ ਸੀਨੀਅਰ ਵਾਲੀ ਹਿਸਾਬ ਕਿਤਾਬ ਆ ਹੈ ਨਾ ਜੇ ਮਾਨਤਨ ਕਰਾਉਣਾ ਆ ਤਾਂ ਵੀਰ ਕੋ ਆਇਓ ਹੈ ਨਾ ਇਹਦੇ ਕੋਲ ਆ ਕੇ ਮੇਰਾ ਨਾਂ ਲੈ ਦਿਓ ਕਾਫੀ ਪਿਆਊਗਾ ਤੁਹਾਨੂੰ ਉਹਨਾਂ ਨੂੰ ਪੈ ਦੂਗਾ ਹੈ ਨਾ ਦੇਣੀ ਨਹੀਂ ਮੈਂ ਅੱਗੇ ਦੱਸਣ ਦਿਆ ਸ਼ਾਹ ਉੱਤੇ ਨਾ ਆਪਣਾ ਟਾਇਰ ਨਹੀਂ ਪਿਆ ਪੁਰਾਣਾ ਸਟੋਕ ਪਿਆ ਮੈਂ ਕਿਹਾ ਕਈ ਵੀਰ ਇਹੋ ਜਾਂਦੇ ਮੈਂ ਕਿਹਾ ਮੈਂ ਮਹੀਨੇ ਦੋ ਮਹੀਨੇ ਪਾਉਣੇ ਹੁੰਦੇ ਮੈਂ ਕਿਹਾ ਆਪਣੇ ਕੋਲ ਪੁਰਾਣਾ ਸਟੋਕ ਵੀ ਬੜਾ ਅਵੇਲੇਬਲ ਪਿਆ ਨਵਾਂ ਚੱਲ ਜਿਹੜੀ ਚੀਜ਼ ਆਉਂਦੀ ਨਵਾਂ ਵੀ ਜਾਣ ਮੇਰੀ ਅੱਗੇ ਗੱਲ ਕਰਨੇ ਨਵੇਂ ਵੀ ਨਹੀਂ ਜਿੱਦਾਂ ਵੀਰ ਤੁਸੀਂ ਬਾਹਰੋਂ ਕਈ ਆਉਂਦੇ ਆਪਣੇ ਜਾਂ ਕਈਆਂ ਦੀ ਮੇਰੇ ਕੋਲ ਡਿਮਾਂਡ ਹੁੰਦੀ ਤੁਹਾਨੂੰ ਇਹੋ ਸੈੱਟ ਚਾਹੀਦਾ ਫੋਟੋ ਵਿਖਾ ਦਿਓ ਵੀਰਾਂ ਨੂੰ ਆ ਕੇ ਸਾਨੂੰ ਆਹ ਚੀਜ਼ ਚਾਹੀਦੀ ਆ ਤੁਹਾਨੂੰ ਮੰਗਵਾ ਦੇਣਗੇ ਹੁਣ ਵੀ ਅਸੀਂ ਇੱਕ ਚੀਜ਼ ਸਾਡੀ ਡਿਸਕਸ ਅਸੀਂ ਅੱਜ ਕੀਤੀ ਆ ਜਿਹੜੇ ਆਪਣੇ 26 ਇੰਚ ਜਾਂ 28 ਇੰਚ ਦੇ ਵਿੱਚ ਅਸੀਂ ਪੀਸ ਮੰਗਵਾਉਣਾ ਨਾ ਅੱਜ ਅਸੀਂ ਉਹ ਰੀਲ ਵੇਖਿਆ ਬੜੇ ਦਿਨਾਂ ਦਾ ਅੱਜ ਅਸੀਂ ਪਰ ਫਾਈਨਲ ਕਰਤਾ ਕਿ ਆਹ ਚੀਜ਼ ਆਪਾਂ ਮੰਗਵਾਵਾਂਗੇ ਬਾਬਾ ਸੁੱਖ ਰੱਖੇ ਜੇ ਤੁਹਾਨੂੰ ਇਹੋ ਜਿਹੀ ਕੋਈ ਚੀਜ਼ ਦੀ ਲੋੜ ਆ ਇਸ ਬੰਦੇ ਦੇ ਨਾਲ ਕੰਟੈਕਟ ਕਰ ਲਿਓ ਅਖਣਾ ਵੀ ਦਸਤਾਰ ਲਾਮਾ ਨਹੀਂ ਵਜਦਾ ਨਹੀਂ ਆਉਂਦਾ ਲਾਮਾ ਭਰਾਵਾ ਲਾਮਾ ਨੇ ਵੇਹੇ ਮੈਨੂੰ ਨਹੀਂ ਕਦੀ ਆਇਆ ਨਾ ਲਾ ਦੇ ਨਹੀਂ ਬਸ ਹੋ ਗਈ ਅੱਜ ਸੱਚੀ ਯਾਰ ਹਨਾ ਧਾਗੇ ਅਸੀਂ ਬੜੇ ਚਿਰ ਦੇ ਆਏ ਬਰਸਾ ਲੱਗਣਾ ਟਾਈਮ ਹੋ ਗਿਆ 12 ਵਜੇ ਦੇ 12:30 ਆਪਾਂ ਤੁਰੇ ਹਨਾ ਜਨਾਲਿਓ ਡੇਢ ਕੁ ਜਾ ਗਏ ਇੱਥੇ ਸਾਹ ਜੀ ਲੱਗਾ ਮਹਿੰਗੀਆਂ ਖਾਣ ਡੇ ਸੱਬਲ ਕੇ ਸਾਡੀ ਰੱਜ ਰੱਜ ਕੇ ਬੁਰੇ ਵਾਲਾ ਦਿੱਤਾ ਕਦੀ ਕਾਫੀ ਕਦੀ ਮਹਿੰਗੀ ਕਦੀ ਕੁਛ ਲੈ ਵੀ ਸਤਾ ਤਾਂ ਪੈਸੇ ਨਾ ਮੰਗੀ ਮੇਰੇ ਕੋਲ ਮਹੀਨੇ ਕੋਲ ਜਮਾ ਰੁਪਏ ਨਾਲ ਆਧਾਰ ਚੱਲਦਾ ਯਾਰ ਅਰਥਾਂ ਤੇ ਆਧਾਰ ਵੀ ਤਾਂ ਚੱਲਦਾ ਜੇ ਨਾ ਚੱਲਦਾ ਨਾ ਵੀ ਤਾਂ ਚੱਲਦਾ ਜੇ ਪ੍ਰੇਮ ਪਿਆਰ ਆ ਨਾ ਮੁੱਕ ਦੀ ਗੱਲ ਇਹ ਉਸਤਾਦ ਜੀ ਬਿੱਲ ਮੇਰਾ ਉਹ ਹੀ ਬਣ ਗਿਆ ਅੰਡੈਵਰ ਦੇ ਵੀਲ ਅੰਡੈਵਰ ਦੇ ਫੇਰ ਵੀਲ ਹੈ ਰੂਬੀ ਕੌਣ ਦੇ ਵੀਲ ਆਫ ਰੋਡਿੰਗ ਵਾਲੇ ਰੂਬੀ ਕੌਣ ਦੇ ਫੇਰ ਵੀਲ ਆਫ ਰੋਡਿੰਗ ਵਾਲੇ ਹੈ ਤਾਂ ਕਰਕੇ ਆਪਾਂ ਚੱਲੇ ਲੋਏ ਲੋਏ ਬਹਿ ਗਏ ਮਹੀਨੇ ਦਾ ਆਪਾਂ ਟਾਈਮ ਲੈ ਲਿਆ ਮਹੀਨਾ ਆਪਾਂ ਫਿਰ ਹੌਲੀ ਵਧਾ ਲੈਣਾ ਠੀਕ ਹੈ ਸਰ ਜਦੋਂ ਕਦੇ ਝੋਨਾ ਝਾਣਾ ਕਿ ਕਣਕ ਕੁਣਕ ਆਊਗੀ ਕਿ ਦੇ ਦਾਂਗੇ ਤੈਨੂੰ ਠੀਕ ਹੈ ਠੇਕਾ ਠੁਆ ਕੇ ਤਾਂ ਜਾਊਗਾ ਜੱਟਾਂ ਨੂੰ ਠੇਕਾ ਦਾ ਹੁੰਦਾ ਹੈ ਦੱਸਦਾ ਨਹੀਂ ਉਹ ਚੱਲੀਏ ਚਲੋ ਚੱਲੀਏ ਹਟ ਦੇ ਕਿਤੇ ਵੇ ਸਰ ਜੀ ਵੀਲ ਨਹੀਂ ਆਇਆ ਕੋਈ ਡਰਾਈਵਰ ਦਾ ਕਿਹੜਾ ਉਹ 26 ਇੰਚ ਇਹ 24 ਆ 24 ਆ ਬਹੁਤ ਸੋਹਣਾ ਬਾਈ ਵੀ ਧੋਇਆ ਮੜਾ ਸਾਡਾ ਸੋਹਣਾ ਲੱਗਦਾ ਨਾ ਸੋਹਣੀ ਹੈ ਨਾ ਲੁੱਕ 24 ਇੰਚ ਦੇ ਵਿੱਚ ਇਹ ਤਾਂ ਪ੍ਰੋਫਾਈਲ ਵੀ ਮੋਟੀ ਪੈਣੀ ਹੈ ਨਾ ਵਧੀਆ ਇਹ ਫੋਰਚੂਨਰ ਤੋਂ ਵੀ ਪੈ ਜੂ ਫੋਰਚੂਨਰ ਵੀ ਪੈ ਜੂ 6 ਸਪੋਕ ਨਾ ਫੋਰਚੂਨਰ ਡਰਾਈਵਰ ਵਾਸਤੇ ਕੋਈ ਡਿਜ਼ਾਈਨ ਆ ਨਵਾਂ ਥਾਰ ਵਾਸਤੇ 18 ਇੰਚ ਬਹੁਤ ਸੋਹਣਾ ਆ ਵੀ ਪਿਆ ਵੀ ਪਹਿਲਾਂ ਹੋਇਆ ਨਾ ਪੁੱਤਨਾ ਹੋਇਆ ਇਹ ਕੋ ਚੀਜ਼ ਹੈ ਹਾਂ ਚੱਲ ਡੇ ਪਏ ਆਪਾਂ ਰੂਬੀ ਕੋਲ ਨਹੀਂ ਪਏ ਮੈਨੂੰ ਬੜੇ ਮੈਸੇਜ ਹੁਣ ਵੀ ਆਏ ਕਹਿੰਦੇ ਵੀਰ ਆਫਰੋਡਿੰਗ ਲਈ ਵੀ ਉਹ ਸੋਹਣੇ ਲੱਗਦੇ ਆ ਸੋਹਣੇ ਲੱਗਦੇ ਸਹੀ ਕਿ ਉਹਨਾਂ ਦਾ ਭਰਮਾ ਭਰਮਾ ਲੱਗਦਾ ਨਾ ਕੰਮ ਕਰਨਾ ਹੋਵੇ ਜਿੱਦਾਂ ਆਪਾਂ ਪੁਰਾਣੀ ਥਾਰ ਨੂੰ ਨਹੀਂ ਪਏ ਭਰਮਾ ਜਾ ਰਿਹਾ ਕਾਲਾ ਸਾਰਾ ਉਹ ਚੀਜ਼ ਬਣ ਜਾਂਦੀ ਹੈ ਨਾ ਲੈ ਵੀ ਮਿੱਤਰਾ ਕੰਮ ਵੀਲੋ ਵੀਲੀ ਹੋਇਆ ਪਿਆ ਜੀ ਤੰਗ ਕਰੋ ਇਹਨੂੰ ਆ ਗਏ
ਨਵਾਂ ਕੋਈ ਚੀਜ਼ ਚਾਹੀਦੀ ਹੈ ਆ ਫਿੱਟ ਹੋਇਆ ਉਹ ਵੀ ਲੈਣਾ ਹਣਾ ਐਦਾਂ ਭਰਮਾ ਭਰਮਾ ਜਿਹਾ ਲੱਗਣਾ ਹਣਾ ਲੈ ਜੀ ਮਿੱਤਰਾ ਕਾਹਨੂੰ ਗੱਲਾਂ ਆਈਆਂ ਪਈਆਂ ਕਾਹਨੂੰ ਹੈ ਆਹ ਛੱਬੀ ਚ ਵੀ ਪਿਆ ਜੀ ਇੱਕ ਆ ਛੱਬੀ ਕਿਠਾਈ ਆ ਛੱਬੀ ਅਜਾ ਆਹ ਵੀ ਬਹੁਤ ਅੜਦਾ ਹਣਾ ਦਾਦਾ ਨੀ ਆਹ ਛੱਬੀ ਇੰਚ ਦੇ ਵਿੱਚ ਇਹਦੇ ਨਾਲ ਦਾ ਬੱਕਰਾ ਪਾਇਆ ਵੀ ਨਾ ਅੰਗਲ ਪਰ ਪਾਇਆ ਸੀ ਆਪਾਂ ਇਹਦੇ ਨਾਲ ਦਾ ਥੋੜਾ ਜਿਹਾ ਰਲਦਾ ਮਿਲਦਾ ਜੀ ਇਹਦਾ ਐਚ ਵੀ ਡੀ ਆ ਨਾਲ ਲੱਗਣਾ ਨਾ ਕਿ ਇਹਨੂੰ ਦਾ ਆ ਥਾਰ ਵਾਲਾ ਜਿੰਮਨੀ ਵਾਸਤੇ ਜਿਹੜੀ ਜਿੰਮਨੀ ਨਹੀਂ ਆ ਰਹੀ ਕਾਰ ਹਾਂ ਉਹਦੇ ਵਾਸਤੇ ਮੰਗਾਇਆ ਸੋਹਣਾ ਨਾ ਵਧੀਆ ਇਹ ਥਾਰੂ ਨਹੀਂ ਪੈਂਦਾ ਥਾਰ ਨਾਲ ਦੇ ਨਾ ਸਰਣ ਲਈ ਨਹੀਂ ਪੈਣਾ ਨਹੀਂ ਪੈਣਾ ਸੋਹਣਾ ਦਾ ਜੀ ਲੈ ਵੇ ਮੇਰਾ ਚਲੀਏ ਭਾਈ ਆ ਜਾ ਫਿਰ ਮੰਨੇ ਚਲੀਏ ਦੁਕਾਨ ਤੇ ਆ ਕੇ ਜਿਹੜੇ ਪਾਸੇ ਮੂੰਹ ਕਰ ਲਈ ਉਧਰਲੇ ਪਾਸੇ ਵੀਲ ਹੀ ਵੀਲ ਹੈ ਇੱਧਰ ਵੇ ਇੱਧਰ ਵੀਲ ਇੱਧਰ ਵੀਲ ਇੱਧਰ ਸ਼ਾਹ ਬਣੀ ਅੱਜ ਸਕੋਰਪੀਓ ਡੇ ਸੀ ਸਕੋਰਪੀਓ ਡੇ ਕਿੰਨੇ ਸਕੋਰਪੀਓ ਨੂੰ ਪਾਇਆ ਅੱਜ 13 ਗੱਡੀਆਂ ਨੂੰ ਪਾ 13 ਸਕੋਰਪੀਓ ਨੂੰ ਪਾਇਆ ਅੱਜ ਲੈ ਵੀ ਸਕੋਰਪੀਓ ਇਹਨਾਂ ਨੂੰ ਚਲਾਓ ਚਲੀਏ ਓਏ ਲੈ ਵੀ ਮਿੱਤਰਾ ਕਰੋ ਲੁੱਕ ਚੈੱਕ ਰਾਣੀ ਦੀ ਹੁਣ ਪੂਰੀ ਗੱਲ ਬਣੀ ਮੈਂ ਨਾ ਸਨੈਪਚੈਟ ਤੇ ਫੋਟੋ ਪਾਈ ਤੇ ਮੈਨੂੰ ਬਹੁਤ ਜ਼ਿਆਦਾ ਵੀਰਾਂ ਦੇ ਮੈਸੇਜ ਆ ਵੀ ਗਏ ਕਹਿੰਦੇ ਢਿਲੋ ਪਾ ਹੁਣ ਬਣੀ ਉਹ ਗੱਲ ਥੈਂਕ ਯੂ ਮੇਰੀ ਜਾਨ ਲੈ ਵੀ ਮਿੱਤਰਾ ਕਹਿੰਦੇ ਮੁੰਡੇ ਕਿੱਥੇ ਚੱਲੇ ਕਹਿੰਦੇ ਮੁੰਡੇ ਇਹ ਹੱਥ ਚੱਲੇ ਰੋਟੀ ਪਾਣੀ ਛਾ ਕੇ ਆਵਾਂਗੇ ਬਸ ਥੋੜ੍ਹੀ ਜਿਹੀ ਕਮੀ ਪੇਸ਼ੀ ਇੱਕ ਰਹਿ ਗਈ ਆ ਉਹ ਮੈਨੂੰ ਛੇਤੀ 'ਚ ਮੈਨੂੰ ਨਿਕਲਣਾ ਪਿਆ ਗੱਡੀ ਦਾ ਨਾ ਇੱਕ ਪਾਸਿਓਂ ਮਾੜਾ ਜਿਹਾ ਗਾੜਲਾ ਪਾਸਾ ਬੰਪਰ ਦਾ ਮਾੜਾ ਜਿਹਾ ਲੱਗਦਾ ਉਹ ਆਪਾਂ ਘਰੇ ਘਰ ਲੈਣਾ ਆਪਣਾ ਗਰੰਟਰ ਪਿਆ ਹਰਮਨੰਦ ਘਰੇ ਘਰ ਲੈਣਾ ਯਾਰ ਆਪਾਂ ਹਾਲੇ ਸਮਾਗਮ ਮਾਰਨਾ ਜਾ ਕੇ ਛੇਤਾ ਮੈਨੂੰ ਚੋਰੀ ਕਰਨਾ ਗਲਤ ਗੱਲ ਹੈ ਐਸੇ ਨੀ ਕਰਨਾ ਠੀਕ ਹੈ ਨਾ ਇਹ ਫਾਈਵ ਸਟਾਰ ਹੋਟਲ ਮੈਂ ਆਏ ਹੈ ਔਰ ਤਲਾਸ਼ੀ ਹੋ ਗਈ ਤੇ ਮਾਰੀ ਪੇ ਨਹੀਂ ਕਰਾਉਣਾ ਸਾਲਾ ਬੂਟ ਕਾਲਾ ਕਰ ਦੇਣਾ ਪਰਨੇ ਨੇ ਨਹੀਂ ਨਹੀਂ ਸਾਲਾ ਵੇ ਕਰ ਦੇਣਾ ਸਹੀ ਗੱਲ ਮੇਰਾ ਹੀ ਕਾਲਾ ਮੇਰੇ ਕੰਮ ਹੋਣਾ ਯਾਰ ਚੀਜ਼ ਵਧੀਆ ਹੀ ਲਏ ਹਨਾ ਹਾਂ ਰੋਟੀ ਦਾ ਮਖਾਣਾ ਹੈ ਇੱਥੋਂ ਨਹੀਂ ਜਦੋਂ ਲੱਗਦਾ ਕਿ ਹੋ ਗਈ ਮਸ਼ੀਨ ਜੀ ਰੋਟੀ ਦਾ ਮਖਾਣਾ ਹੈ ਤੇ ਕੋਈ ਪੈਦਾ ਦੇ ਕੇ ਚਾਹੀਦੀ ਮਸ਼ੀਨ ਦਾ ਲੋਕ ਜੇ ਬਾਤ ਕਰੋ ਫਰਕ ਹੈ ਜਿਹੜਾ ਬੂਟ ਮੈਂ ਨਾਲ ਕੱਢਦਾ ਹੈ ਸਾਲਾ ਮੇਰੇ ਬੂਟ ਤੋਂ ਜ਼ਿਆਦਾ ਕਰਦਾ ਨਾ ਧੱਕਣ ਨਹੀਂ ਸਮਝਿਆ ਖਰਾਬ ਹੋਈ ਹੈ ਕਈ ਖਰਾਬ ਕਈ ਖਰਾਬ ਹੋਈ ਬਣਾਉਣਾ ਇਹਨੂੰ ਗੌਰੀ ਗੌਰੀ ਹੋਣੀ ਆਊਟ ਆਊਟ ਵਜਾ ਫੀਲ ਕਰਨ ਡੇ ਮਕਰੋਨੀ ਸਾਡੇ ਇੱਥੇ ਕੇ ਮਰੋਨੀ ਖਾਣੀ ਬਸ ਸਰ ਗਿਆ ਡਾਡਾ ਬੰਦੇ ਸਾਡੇ ਚਲ ਗਏ ਪਿੰਡ ਨੂੰ ਤਾਂ ਮੈਂ ਤਾਂ ਮੰਨਾ ਹੀ ਰਹਿ ਗਏ ਹਨਾ ਜਾਂ ਸਾਡੇ ਸੱਜਣ ਰਹਿ ਗਏ ਅਸੀਂ ਤੈਨੂੰ ਬਲੌਗ 'ਚ ਵਿਖਾ ਨਹੀਂ ਸਕਦੇ ਹਨਾ ਵਿਖਾ ਨਹੀਂ ਸਕਦੇ ਮੈਨੂੰ ਕੋਫੀ ਪੀ ਲਾ ਅਤੇ ਮੱਠੀ ਖਾਣਾ ਆਪਣੇ ਪਿੰਡ 'ਚ ਨੂੰ ਮੱਠੀ ਕਹਿੰਦੇ ਹਨ ਅਸੀਂ ਕਹਿੰਦੇ ਉਹਨਾਂ ਕੀ ਹੋਇਆ ਹੈਂ ਮਾੜੀ ਗੱਲ ਹੈ ਯਾਰ ਇੱਦਾਂ ਨਾ ਕਰਿਆ ਕਰੋ ਤੁਸੀਂ ਮੇਰਾ ਬੈਗ ਫੁੱਲ ਗਿਆ ਬੈਗ ਤੁਹਾਨੂੰ ਕੋਈ ਲੱਭਾ ਨਹੀਂ ਅੱਜ ਅੱਜ ਓਕੇ ਕਲੋਜ਼ ਕਰਨ ਡੇ ਔਡਰ ਦੇ ਲਾਗੋ ਦੇਣਾ ਦੇ ਬੰਦ ਕਰਨ ਡੇ ਹੋ ਮਿੱਤਰਾ ਬੰਦੇ ਸਾਡੇ ਚੱਲ ਗਏ ਘਰ ਨੂੰ ਤੇ ਅਸੀਂ ਚੱਲੇ ਜੇ ਹੁਣ ਕਿਹੜਾ ਮਜ਼ਾ ਆਇਆ ਮਾਮਾ ਪਤਾ ਕਿੰਨੇ 'ਚ ਪਈ ਰੋਟੀ ਆਪਾਂ ਨੂੰ ਮੈਨੂੰ ਖਲਾਇਆ ਤੈਨੂੰ ਮੈਂ ਗੂਗਲ ਪੇ ਕੱਢ ਕੇ ਖਾ ਦਿੰਦਾ ਕਿੰਨੇ ਰੋਟੀ ਪਈ ਹੈ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਜੇ ਆਹ ਉੱਤੇ ਕੀ ਲਿਖਿਆ ਇੱਕ ਮਿੰਟ ਚੁੰਗਲ ਜੀ ਮਾਰੋ ਵਿਚਕਾਰ ਮਾਰ ਹਾਂ ਹੁਣ ਥੱਲੇ ਕਰੋ ਨਾ ਨਾ ਬਸ ਹੁਣ ਥੱਲੇ ਕਰੋ ਹਿਆਤ ਅੰਮ੍ਰਿਤਸਰ ਦੀ ਰੋਟੀ ਸਾਨੂੰ 10,704 ਚ ਪਈ ਤੇ ਕਾਫੀ ਮੇਰੀ ਭੈਣ ਨੇ ਪਈ ਆ ਹਨਾ ਸੋ ਮੇਰੀ ਜਾਨ ਕਹਿਣਾ ਬੜਾ ਸੌਖਾ 10,000 ਇੱਥੇ ਲੱਗ ਗਿਆ 3-4 ਲੱਖ ਦੇ ਆਪਾਂ ਵੀਲ ਪਵਾ ਤੇ ਲੋਕਾਂ ਨੇ ਕਹਿਣਾ ਪੈਸਾ ਕਿੱਥੋਂ ਆਉਣ ਡਿਆ ਪੈਸਾ ਰੱਬ ਦੇਣ ਡਿਆ ਜਿਹਨੇ ਗੱਡੀ ਦੇ ਦਿੱਤੀ ਆ ਪੈਸਾ ਜੋ ਮਲਕ ਦੇਣ ਡਿਆ ਪ੍ਰਭੂ ਤੇਲ ਹੀ ਉਹਨੇ ਆਪ ਪਾਉਣਾ ਤੇਲ ਮਾਵੇ ਪਾਉਣ ਨੂੰ ਸ਼ਗਨ ਮਿਲ ਗਿਆ ਆਪਣੇ ਆਨੰਦ ਨਾ ਕਿਹੜੇ ਮਾਨਯੋਗ ਭਾਅ ਜੀ ਆਏ ਤੇ ਭਾਅ ਜੀ ਨੇ ਮੈਨੂੰ ਹਜੇ ਨਾ ਗੱਡੀ 'ਚ ਬਹਿ ਕੇ ਨਹੀਂ ਵੇਖਿਆ ਗੱਡੀ 'ਚ ਬਹਿ ਕੇ ਵੇਖਣਗੇ ਥੋੜ੍ਹੇ ਦਿਨ ਤੱਕ
ਪਰ ਮੈਨੂੰ ਸ਼ਕ ਨਹੀਂ ਲੱਗਿਆ ਜੀ 2100 ਰੁਪਈਆ ਪੂਰਾ ਪੂਰਾ ਹੈ। ਸੋ ਕਾਹਨੂੰ ਗੱਲਾਂ ਹੋ ਗਈਆਂ, ਕਾਹਨੂੰ ਇਹ ਪਿਆਰ ਹੀ ਹੁੰਦਾ ਵਾ, ਹੋਰ ਨਹੀਂ ਗੱਲ ਕੋਈ। ਤੇ ਸੋ ਹੁਣ ਮੈਂ ਪਿੰਡ ਆਪਾਂ ਹੌਲੀ ਹੌਲੀ ਜਾਣਾ ਸਾਲਿਆ, ਓਦਾਂ ਜਾਣਾ ਤੇ ਗੱਡੀ 15 ਮਿੰਟ ਲਾ ਦਾਂਗੇ, ਫਿਰ ਸਟੱਪਣੀ ਰਾਹ ਸੁੱਟ ਜੇ ਕਿਤੇ। ਚੱਲ ਵੀ ਸੱਜੀ ਪਹੁੰਚ ਗਏ ਪੱਖੋ ਕੇ, ਮੰਨੇ ਨੂੰ ਤਾਰ ਹੀ ਹੈ ਟਾਈਮ ਮਿੱਤਰੋ ਹੋ ਗਿਆ ਜੇ 12 ਵੱਜ ਕੇ 12 ਮਿੰਟ 12 ਦਿਖੇ ਮੈਨੂੰ ਅੱਜ, ਕਹਿੰਦਾ ਮੈਨੂੰ 11 ਦਿਖਦੇ, ਮੈਨੂੰ 12 ਦਿਖੇ ਜੀ। ਨਹੀਂ ਬਸ ਮੇਰੀ ਜਾਨ, ਸਵੇਰੇ ਮੈਂ ਤੈਨੂੰ ਕਰਦਾ ਫੋਨ ਜੇ ਜਾਣਾ ਆ ਕਿਸੇ ਪਾਸੇ, ਮੈਂ ਕਿਸੇ ਪਾਸੇ ਨਿਕਲ ਜਾਣਾ ਸਵੇਰੇ, ਮੈਂ ਆਊ 2 ਦਿਨ ਲਾ ਕੇ ਹੁਣ। ਓਕੇ ਭਾਈ, ਓਕੇ ਮੇਰੀ ਜਾਨ। ਲੈ ਵੀ ਇਹਦੀਆਂ ਝੋਕਾਂ ਲੱਗਣ ਡੀਆਂ ਉੱਥੇ, ਇਹ ਜਾਂਦਾ ਵੀ ਹੈ। ਇੱਕ ਚੀਜ਼ ਦਾ ਡਾਊਟ ਸੀ ਮੈਨੂੰ ਕਿ ਏਡੇ ਵੱਡੇ ਵੀਲ ਪਾ ਕੇ, ਹਨਾ ਜਿੱਦਾਂ ਟਾਇਰ ਵੀ ਆਪਾਂ ਬਹੁਤ ਵੱਡਾ ਪਾਇਆ ਕਿ ਸਟੀਅਰਿੰਗ ਬਬਲ ਕਰੂਗਾ ਹਨਾ, ਤੇ ਹਜੇ ਆਪਾਂ ਮਤਲਬ ਕਿ ਸਪੇਸਰ ਨਿੱਕੇ ਨਿੱਕੇ ਪੌਣੇ ਘੜੇ ਬਣਾ ਕੇ, ਮੇਰੀ ਅਰਮੀ ਭਾਅ ਨਾਲ ਗੱਲ ਹੋਈ ਸੀ ਤੇ ਅਰਮੀ ਵੀਰ ਨਾਲ ਗੱਲ ਹੋਈ ਤੇ ਸਾਨੂੰ ਇਹ ਕਹਿੰਦੇ ਉਹ ਪਾਉਣੇ ਪੈਣੇ ਕੜੇ ਜੇ, ਹਨਾ ਬਾਬੇ ਦੀ ਕਿਰਪਾ ਨਾਲ ਇੰਨੀ ਸੋਹਣੀ ਗੱਡੀ ਚੱਲਣ ਡੀ ਨਾ, ਅਤੇ ਮੈਂ 120 ਅਤੇ 140 ਦੇ ਵਿੱਚ ਵਿੱਚ ਲਾ ਕੇ ਵੇਖੀ, 100 ਦੇ ਵਿੱਚ ਲਾ ਕੇ ਵੇਖੀ ਕਿ 100, 120, 140 ਤੱਕ ਬਬਲਿੰਗ ਕਰਦਾ ਸਟੀਅਰਿੰਗ, ਪਰ ਬਾਬੇ ਦੀ ਕਿਰਪਾ ਨਾਲ ਨਹੀਂ ਬਬਲ ਕੀਤਾ ਹਨਾ। ਅਤੇ ਬਾਕੀ ਹੁਣ ਆਪਾਂ ਥੋੜ੍ਹਾ ਜਿਹਾ ਸਟੀਅਰਿੰਗ ਥੋੜ੍ਹਾ ਜਿਹਾ ਵਿੰਗਾ ਆ, ਉਹ ਹੁਣ ਮੈਂ ਜਦੋਂ ਕੱਲ੍ਹ ਤਾਂ ਮੈਂ ਜਾਣਾ ਚੰਡੀਗੜ੍ਹ ਕੋ ਭਾਈ, ਅਤੇ ਪਰਸੋਂ ਅਰਮੀ ਭਾਅ ਦੇ ਕੋਲੋਂ ਮੈਂ ਇਸ ਚੀਜ਼ ਦੀ ਸੈਟਿੰਗ ਕਰਵਾਊਂਗਾ ਹੁਣ ਆ ਕੇ ਹਨਾ। ਅਤੇ ਬਾਕੀ ਓਕੇ ਰਿਪੋਰਟ ਹੈ ਯਾਰ, ਜੋ ਸੋਚਿਆ ਸੀ ਨਾ ਉਤੋਂ ਜ਼ਿਆਦਾ ਵਧੀਆ ਹੋ ਗਿਆ ਹੈ ਨਾ। ਅਤੇ ਬਾਕੀ ਬਾਬੇ ਦੀ ਕਿਰਪਾ ਨਾਲ ਵੀਲ ਵੀ ਬੜੇ ਸੋਹਣੇ ਲੱਗੇ, ਜਚ ਗਏ ਪੂਰੇ ਹੈ ਨਾ, ਸਾਰੇ ਭਰਾਵਾਂ ਦੇ ਕਮੈਂਟ ਜਿੰਨੇ ਦੇ ਵੀ ਆਏ ਆ ਸਨੈਪਚੈਟ 'ਤੇ, ਮੰਨ ਲਓ 100 ਬੰਦਿਆਂ ਵਿੱਚੋਂ 98 ਬੰਦਿਆਂ ਨੇ ਵੀਲ ਪਸੰਦ ਕੀਤੇ ਹੈ ਨਾ, ਗੱਡੀ ਜਚ ਗਈ ਪੂਰੀ ਆਪਣੀ ਬਾਬੇ ਦੀ ਕਿਰਪਾ ਨਾਲ। ਅਤੇ ਸੋ ਸਵੇਰੇ ਮੇਰੀ ਜਾਨ ਫਿਰ ਚੱਲਦੇ ਹਾਂ ਚੰਡੀਗੜ੍ਹ ਨੂੰ, ਹੈਂ ਹਰਮਨ ਨੂੰ ਮੈਂ ਲੈ ਕੇ ਨਹੀਂ, ਇਹਨਾਂ ਨੂੰ ਕੰਮ ਆ ਘਰੇ 1-2, ਇਹ ਸੱਜੀ ਮੇਰੀ ਇੱਥੇ ਰਹੂਗੀ, ਅਤੇ ਆਪਾਂ ਜਾਵਾਂਗੇ ਚੰਡੀਗੜ੍ਹ ਕਿਵੇਂ ਭਾਈ, ਨਗੂ ਭਗੂ ਬਣ ਕੇ ਬੈਠਾ ਵੇ ਸੋਹਣਿਆ ਵੇ, ਵੇਖੀ ਭਰਾਵਾ ਕੁੱਤਿਆਂ ਥੱਲੇ ਅਜੇ ਇਹ ਜਿੱਦਾਂ ਟਾਇਰ ਕੁੜੀਆਂ ਦੀ ਆਵਾਜ਼ ਵੀ ਨਿਕਲਦੀ ਉਹਦੀ, ਆਊ ਨਹੀਂ ਨਿਕਲਦੀ, ਆਊ ਵੀ ਆਊ ਹੁੰਦੀ ਨਾ, ਆਊ ਆਊ ਉਹ ਵੀ ਨਹੀਂ ਨਿਕਲਦੀ ਕੁੜੀਆਂ ਦੀ। ਚੱਲ ਵੇ ਭਾਈ, ਹਾਂ ਮਾਤਾ ਸੁੱਤੀ ਨਹੀਂ ਤੂੰ, ਵੀਲ ਦੱਸ ਕੇ ਤੈਨੂੰ ਬਹੁਤ ਵਧੀਆ, ਤੇਰਾ ਚੜ੍ਹਨਾ ਉੱਤੇ ਗੱਡੀ 'ਤੇ ਔਖਾ ਹੈ ਨਾ, ਪਰ ਤੈਨੂੰ ਹਿੱਬਾ ਲਿਆ ਕਰਨਾ, ਸਾਡੀ ਬਿੱਬੇ ਕਹਿੰਦੀ ਮੇਰੇ ਕੋਲ ਚੜ੍ਹਿਆ ਨਹੀਂ ਜਾਇਆ ਕਰਨਾ ਹੈ, ਦੱਸ ਰਮਣਾ ਨਿੱਕੀ ਪੌੜੀ ਲਾਉਣੀ ਨਾਲ, ਨਿੱਕੀ ਨਿੱਕੀ ਪੌੜੀ ਲਵਾ ਲੈ ਜਾਂ ਡਿਫੈਂਡਰ ਤਾਂ ਨਹੀਂ ਆਉਂਦੀ, ਉੱਦਾਂ ਹੀ ਲਵਾ ਲਈ ਮੈਂ, ਨਹੀਂ ਹੁਣ ਸ਼ਿਆਂ ਦੀ ਲੋੜ ਨਹੀਂ, ਪਵੇ ਮੰਗਾਵਾਂਗੇ 2-4 ਮਹੀਨੇ ਰੋਕ ਕੇ ਮੰਗਾਵਾਂ, ਪਰ ਇਹਨਾਂ ਵਿੱਚ ਪੂਰੀ ਓਕੇ ਰਿਪੋਰਟ ਹੋ ਗਈ। ਮੈਂ ਹਰਮਨ ਉਹ ਸਟੀਅਰਿੰਗ ਵਾਲਾ ਆਪਾਂ ਨੂੰ ਹੈਗਾ ਨਾ ਸ਼ੱਕ, ਜਿਹੜਾ ਕਿ ਹਿੱਲੂਗਾ ਮਾੜਾ ਮੋਟਾ, ਮੈਂ ਜਮਾ ਨਹੀਂ ਚਲਾ ਕੇ ਵੇਖੀ ਸਵੇਰੇ, ਜਮਾ ਹੀ ਬਬਲਿੰਗ ਕਰਦਾ, ਜਮਾ ਵੀ ਜਿੱਦਾਂ ਉਹ ਚੱਲਦਾ ਸੀ ਨਾ 17 ਇੰਚ ਆਪਾਂ ਪਾਏ, ਸੇਮ ਉੱਦਾਂ ਚੱਲਣ ਦੀ ਗੱਡੀ ਹੈ, ਜਮਾ ਓਕੇ ਰਿਪੋਰਟ, ਬਸ ਹਾਂ ਸਟੀਅਰਿੰਗ ਦਾ ਬਸ ਥੋੜ੍ਹੀ ਆਪਣਾ ਥੋੜ੍ਹਾ ਜਿਹਾ ਵਿੰਗਾ ਵਾ ਮੈਂ ਕਰਾ ਲੈਣਾ ਸੈੱਟ, ਬਾਕੀ ਸਾਰੀ ਗੱਡੀ ਪੂਰੀ ਓਕੇ, ਮੈਂ ਤਾਂ ਕਰਾਂਗੇ ਹਿਸਾਬ ਹੁਣ ਮੈਨੂੰ ਕਿੰਨੇ ਦੇ, ਇੰਨਾ ਮੈਂ ਤੁਹਾਨੂੰ ਕਹਿ ਦਿੰਦਾ ਕਿ ਟਾਇਰ 30,000 ਦਾ ਇੱਕ ਟਾਇਰ ਹੀ, ਬਾਕੀ ਵੀਲ ਵੱਖਰੇ, ਹਾਂ ਟਾਇਰ ਦਾ ਮਿਲ ਨਹੀਂ ਗਿਆ ਸੀ ਪਹਿਲਾਂ, ਇਹੋ ਟਾਇਰ ਮੈਂ ਪਹਿਲਾਂ ਇਹੋ ਟਾਇਰ 23,000 ਦਾ ਪਾਇਆ ਜੀ, ਹੁਣ ਇਹੋ ਟਾਇਰ ਆਪਾਂ ਨੂੰ 30,000 ਦਾ ਮਿਲਿਆ, ਲਾਲਾ ਸਾਹਿਬ ਜਿਹੜੀ ਥਾਰ ਨੂੰ ਨਹੀਂ ਪਾਈ ਆਪਣੀ ਨਵੀਂ ਥਾਰ ਨੂੰ, ਉਹ 23,000 ਦਾ ਟਾਇਰ ਇਹੋ ਲੈ ਕੇ ਪਾਇਆ ਸੀ ਮੈਂ 23,000, ਹਾਂ ਪੁੱਤ ਤੈਨੂੰ ਕੀ ਹੁੰਦਾ, ਤੈਨੂੰ ਮੈਂ ਦੇਵਾਂਗੀ ਹੋੜਾ ਕੋਈ ਗੱਲ ਨਹੀਂ, ਹਾਂ ਕਿਹੜੇ ਡੱਬੇ ਆਉਂਦਾ ਮਿੱਠੇ ਵਾਲਾ, ਅੱਛਾ ਮਿਠਾਈ ਦੇ, ਅੱਛਾ ਠੀਕ ਆ, ਅੱਛਾ ਮਿੱਠਾ ਮੰਗਦਾ ਵੀਲਾਂ ਦਾ ਵੀ ਤੂੰ, ਉੱਧਰ ਘੇਰੇ ਘੇਰੇ ਉੱਧਰ ਦਾਲੇ ਹੋਏ ਸਰ, ਐ ਸੈਂਤਾ ਮੂੰਹ ਵਾਲਾ ਮੂੰਹ ਹੈਗਾ ਤੇਰਾ ਮਿੱਠੇ ਵਾਲਾ ਓਏ, ਦੱਸਦਾ ਨੀ ਮਿੱਠਾ ਕਿੱਦਾਂ ਖਾਣਾ, ਮੈਂ ਇੱਥੇ ਬਹਿ ਗਏ ਅਸੀਂ ਰੋਟੀ ਖਾਣ ਚਲੇ ਗਏ, 10,000 ਲੱਗਾ ਰੋਟੀ ਦੇ, 5-star ਰੋਟੀ ਰੋਟੀ ਖਵਾ ਲਿਆ ਮੁੰਡੇ ਨੂੰ, ਮਤਾ ਮੈਂ ਮੈਂ ਖਾਦਾ, ਤੁਸੀਂ ਚੰਗੀ ਵੀ ਰੋਟੀ ਖਾਧੀ, ਮੈਂ ਰਾਮਾ ਤਾਂ ਵੀਰਵਾਰ ਹੀ ਨਾ, ਮੈਂ ਚਿਕਨ ਚੁਕਨ ਨੀ ਖਾਂਦਾ, ਇਹਨਾਂ ਦੇ ਮੱਛੀ ਮੁੱਛੀ ਪੂਰੀ ਵੀ ਲੇਟੀ ਆ, ਪੁੱਛ ਮੂੰਹ ਤੇ, ਮੈਂ ਤਾਂ ਘਾ ਦੇ, ਮੈਂ ਖਾਧਾ ਵੀ ਘਾ ਦੇ, ਰੁਪਈਆ 10,000 ਦੇ ਗਿਆ ਕਰਦੇ, ਗੁੱਡ ਨਾਈਟ, 9 ਵਜੇ ਸਵੇਰੇ ਟਾਈਮ ਸੇ ਉੱਠਣਾ, ਇਹ ਬੰਦਾ ਸਵੇਰੇ ਰਹੂਗਾ ਘਰੇ, ਹਮ ਜਾਏਗੇ ਚੰਡੀਗੜ੍ਹ ਕੋ ਕੰਮ ਕਰਨਾ ਸਵੇਰੇ,
ਤੂੰ ਕਰ ਰਿਹਾ ਸੁਹਾਗਾ ਸੁਹਾਗਾ ਫੇਰ ਆਇਆ ਤਾਂ ਬੜੇ ਟਾਈਮ ਸਿਰ ਹੀ ਇਹ ਅੰਮ੍ਰਿਤਸਰੋਂ ਕਿ ਮੈਂ ਜਾ ਕੇ ਸੁਹਾਗਾ ਫੇਰ ਕੇ ਸਵੇਰੇ ਤੜਕੇ ਕਣਕ ਬੀਜ ਕੇ ਮੇਰੇ ਨਾਲ ਹੀ ਜਾਊਂਗਾ ਆਪਾਂ ਸਵੇਰੇ ਟਾਈਮ ਸਿਰ ਨਿਕਲ ਜਾਣਾ ਵਾ ਤੇ ਇਹਨੇ ਰਹਿ ਜਾਣਾ ਫੇਰ ਸਵੇਰੇ ਫੇਰ ਚਾਹ ਪੀ ਕੇ ਪੀਤੀ ਬੜੇ ਗੰਦੇ ਮੈਂ ਉੱਥੇ ਫਿਰ ਕਾਫੀ ਕੂਫੀ ਪੀਣ ਬਹਿ ਗਿਆ ਫਿਰ ਮੈਂ ਕਾਹਨੂੰ ਗੱਲਾਂ ਹੋਈਆਂ ਤੇ ਸੋ ਮੇਰੀ ਜਾਨ ਬਲੌਗ ਤੁਸੀਂ ਕਰ ਲੈ ਇੰਜੋਏ ਪਰ ਬਹੁਤ ਜ਼ਿਆਦਾ ਮਾੜੀ ਗੱਲ ਆ ਬਲੌਗ ਤੁਸੀਂ ਵੇਖ ਲੈਂਦੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਹੈ ਨਾ ਅਸੀਂ ਆਪਣਾ ਵਾਅਦਾ ਪੂਰਾ ਕੀਤਾ ਵੇਖ ਲਓ ਕੱਲ੍ਹ ਵੀ ਜਿਹੜਾ ਬਲੌਗ ਬਣਾ ਕੇ ਪਾਇਆ ਹੈ ਨਾ ਕਿ ਭਾਵੇਂ ਗੱਲਾਂ ਬਾਤਾਂ ਦਾ ਪਾਇਆ ਪਾਇਆ ਹੀ ਜ਼ਰੂਰ ਆ ਸੋ ਮੇਰੀ ਜਾਨ ਚੱਕਰ ਪੈ ਗਿਆ ਜਾਂ ਮੰਨ ਲਾ ਕੋਈ ਨਾ ਕੋਈ ਉਦਾਂ ਇਹਨਾਂ ਨੂੰ ਮੈਂ ਇਹਨਾਂ ਨੂੰ ਮੌਕਾ ਦਿਆ ਕਰਨਾ ਕਿ ਤੁਹਾਡੇ ਹੱਥ ਕੈਮਰਾ ਜੇ ਜੋ ਕਰਨਾ ਕਰੋ ਇਹਨਾਂ ਨੂੰ ਮੈਂ ਫੜਾ ਦਿਆ ਕਰਨਾ ਹਨਾ ਕਿ ਜਿੱਦਾਂ ਜੇ ਇੱਕ ਥਾਂ ਤੇ ਆਪਾਂ ਬਲੌਗ ਕੱਢਿਆ ਉਦੋਂ ਦਾ ਬਲੌਗ ਬਣਾ ਕੇ ਪਾਇਆ ਕਰਾਂਗੇ ਉਹ ਹੈ ਮਿਹਨਤ ਕਰਦਾ ਹੈ ਦੱਸਦਾ ਨੀ ਇਹਨਾਂ ਨੂੰ ਮੈਂ ਕੈਮਰਾ ਫੜਾ ਦੇਣਾ ਕਿ ਤੁਸੀਂ ਆਪਣੇ ਹਿਸਾਬ ਨਾਲ ਵੇਖ ਲਓ ਜਿੰਨੇ ਇਹਨਾਂ ਨੂੰ ਮੈਂ ਉਦੋਂ ਵੇਖੂੰਗਾ ਕਿ ਕੀ ਕਰਦੇ ਆ ਨਾਲੇ ਤੁਹਾਨੂੰ ਬਲੌਗ ਇਹਨਾਂ ਨੇ ਬਲੌਗ ਬਣਾ ਕਿਹੋ ਜਿਹਾ ਬਣਾ ਕੇ ਦਿੰਦੇ ਤੁਹਾਨੂੰ ਸੋ ਮੇਰੀ ਜਾਨ ਸਨੈਪਚੈਟ ਇੰਸਟਾਗ੍ਰਾਮ ਤੇ ਗੇੜਾ ਮਾਰਿਆ ਕਰੋ ਤੁਹਾਨੂੰ ਚੇਤਾ ਕਰਾਉਣਾ ਪੈਂਦਾ ਕਿਉਂਕਿ ਸਨੈਪਚੈਟ ਇਹੋ ਜਿਹੀ ਚੀਜ਼ ਆ ਨਾ ਹੁਣ ਬੀਲਾਂ ਵਾਲਾ ਬਲੌਗ ਅੱਜ ਪਾਇਆ ਸਨੈਪਚੈਟ ਤੇ ਕੱਲ੍ਹ ਦਾ ਵੇਖ ਲੈਣਾ ਜਿਹਨਾਂ ਨੇ ਫੋਲੋ ਕੀਤਾ ਸੋ ਸਨੈਪਚੈਟ ਤੇ ਗੇੜਾ ਮਾਰ ਕੇ ਰਿਹਾ ਕਰੋ ਸੋ ਮੈਂ ਯਾਰ ਮਿਲਦੇ ਆ ਕਰੋ ਨਵੇਂ ਲੱਗਦੇ ਨਵਾਂ ਕਰਦੇ ਹਾਂ ਕਿ ਮਾਰ ਬਾਏ ਮੈਂ ਲਵ ਯੂ ਸੋ ਮਚ ਚੰਗਾ ਬਾਈ